गुरु प्यारी साध संगत जी, आओ सब तो पहला फतेह की सांझ पाइए ते आज दे इस टॉक में शुरू करिए। वाहेगुरु जी का खालसा, वाहेगुरु जी की फतेह। सब तो पहला दास तुहानू सिख सेंटर की तरफों, सेंटर सिख गुरुद्वारा बोर्ड की तरफों 2017 की जो साड़ी अज लैक्चर सीरीज शुरू की गई है उस विच ओनली जी आया आखदा यू आर मोस्ट वेलकम। तो सानू पूरी उम्मीद है कि पूरा साल जो साडा सिख हिस्टरी का लैक्चर शड्यूल असी सैट किया है, तुसी थले जिहड़ा स्टैंडिंग लगे हुए ने लिफ्ट लॉबी दे विच, तुसी उहदी एक पिक्चर लै सकते हो ते अपने कैलेंडर दे विच ओह डेट मार्क्स कर सकते हो। साडे इस साल दे जिहड़े सारे लैक्चर हन ओह बहुत इंपोर्टेंट होणगे, स्पैशली जिहड़ी 19th सेंचुरी की सिख हिस्टरी है उहनूं जाणन दे लई। ते अज असी जिस सरदार बारे गल करन जा रहे हां, सरदार हरि सिंह नलूआ। हर सिख तकरीबन उन्हां बारे बहुता नहीं तो थोड़ा ना थोड़ा जरूर जानता है कि उन्हां दी बहादुरी बारे, किस तरह महाराजा रणजीत सिंह दे अंपायर नूं अगे वधाउण दे विच उन्हां ने जिहड़ा अहम रोल निभाया सी। ते अज वी जदों असीं गल करदे हां उस एरिए दी, जिस एरिए विच उन्हां ने जाके अपना रूल इस्टैबलिश किया, अफगानिस्तान दीआं सरहद्दां, पेशावर दा इलाका जिथे 9/11 तो बाद अमेरिका ने भी कंट्रोल करने की कोशिश की, लास्ट सेंचुरी के रशिया ने, ईवन कि अमेरिका तो जिहड़ियां ब्रिटेन दीआं कंबाइंड फोर्सेस सी उन्होंने भी पूरी वाह ला ली अपनी उस इलाके नूं कंट्रोल करन दे लई, पर उत्थे कामयाब नहीं हो पाए। कहने तो भाव कि इलाका इन्ना खतरनाक इलाका है, इत्थों दे जिहड़े बशिंदे ने इनहैबिटेंट्स ने वह इन्नी आजादाना तबीयत के मालिक ने कि वह मरना पसंद करते हैं, पर किसी की गुलामियत को कोई उन्होंने आके रूल करे उसनों बिल्कुल पसंद नहीं करते। इतिहास के विच जे किधरे इस इलाके दे विच जे किसे इस इलाके सरदार हरि सिंह दे परिवार का पिछोकड़ सी, इन्हां दा परिवार जिहड़ा सी अमृतसर दे जिला मजीठा दे विच, तुसीं जाणदे छोटा जिहा कस्बा है अमृतसर जिले दे विच मजीठा, उत्थों दे रहण वाले सी। मजीठे तो यह जो परिवार है गुजरांवाला जो मौजूदा पाकिस्तान के गुजरांवाला, यह लाहौर तो पेशावर जाने वाली जी मेन सड़क है मेन रोड के उत्ते स्थित है। उसका कारण यह कि यह परिवार मजीठे तो पेशावर क्यों शिफ्ट होया, क्योंकि जेडे हरि सिंह नलूए के वड वडेरे से वो महाराजा रणजीत सिंह के जेडे दादे पड़दादे से उन्होंने नाल रल के जंगा युद्धा के हिस्सा ले, अब्दाली के नाल उन्होंने जंगा युद्धा की, मुगलों के नाल अफगाना के नाल एक परिवारक सांझ होने करके, क्योंकि जो महाराजा रणजीत सिंह का भी परिवारक पिछोकड़ से भी गुजरांवाला का, इसलिए भी हो सकता कि यह परिवार आपस के बहुत ज़्यादा क्लोज से एक दूजे के, उस क्लोजनैस करके जो परिवार है मजीठे तो शिफ्ट होकर गुजरांवाला चला गया। सरदार हरि सिंह नलूए का जन्म 1799 गुजरांवाला की धरती से होगा जी। पिता का नाम सी सरदार गुरदास सिंह, माता धर्म कौर। 1801 जो 12 साल के सी तो उदों इन्होंने खंडे की पहुँच छकी सी। 1801 की विसाखी में इतिहास के दो अहम घटनावां बड़ियां अहम सन। पहली सी कि महाराजा रणजीत सिंह ने उदों अपने राज तिलक उत्ते बैठ के, अपने सिंघासन उत्ते बैठ के अपने आप नूं सिखां दा बादशाह होण दा जिहड़ा ऐलान कीता सी। सरकार दी पदवी धारी सी बाबा साहिब सिंह बेदी जी ने उहनां नूं महाराज दा जिहड़ा खिताब सी उह बख्शिया सी। उहनां मन्निया जां नहीं मन्निया बट उह गल वक्खरी है। ते उसे विसाखी वाले दिन सरदार हरि सिंह नलूए ने खंडे दी पहुल छकी सी अकाल तख्त साहिब तों अमृतसर दी धरती तों। ਅਤੇ ਇਹਨਾਂ ਦੇ ਇਤਿਹਾਸ ਵਿੱਚ ਆਉਂਦਾ ਕਿ ਦੋ ਵਿਆਹ ਹੋਏ ਸਨ, ਦੋਵਾਂ ਵਿਆਹਾਂ ਦੇ ਵਿੱਚੋਂ 4 ਸਪੁੱਤਰ ਹੋਏ ਸਨ। ਤੁਸੀਂ ਨਾਮ ਉਹਨਾਂ ਦੇ ਪੜ੍ਹ ਸਕਦੇ, ਗੁਰਦਿੱਤ ਸਿੰਘ, ਜਵਾਹਰ ਸਿੰਘ, ਅਰਜਨ ਸਿੰਘ ਅਤੇ ਪੰਜਾਬ ਸਿੰਘ। ਅਤੇ 1837 ਵਿੱਚ ਇਹਨਾਂ ਦਾ ਜਮਰੌਦ ਦੀ ਲੜਾਈ ਦੇ ਵਿੱਚ ਜਿਹੜਾ ਆ ਉਹ ਅਕਾਲ ਚਲਾਣਾ ਹੁੰਦਾ, ਉਦੋਂ ਇਹਨਾਂ ਨੂੰ ਸ਼ਹਾਦਤ ਪ੍ਰਾਪਤ ਹੁੰਦੀ। ਤਕਰੀਬਨ 46 ਸਾਲ ਦੀ ਉਮਰ ਇਸ ਸੰਸਾਰ 'ਤੇ ਭੋਗਣ ਤੋਂ ਬਾਅਦ, ਪਰ ਉਹਨਾਂ 46 ਸਾਲਾਂ ਦੇ ਵਿੱਚ ਜੋ ਹਰੀ ਸਿੰਘ ਨਲੂਏ ਨੇ ਖਾਲਸਾ ਪੰਥ ਦੀ ਝੋਲੀ ਦੇ ਵਿੱਚ ਪਾਇਆ, ਜਾਂ ਜੋ ਪੰਜਾਬੀ ਨੂੰ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਉਹਨਾਂ ਦੀ ਝੋਲੀ ਵਿੱਚ ਪਾਇਆ, ਅੱਜ ਵੀ ਅਸੀਂ ਸਾਰੇ ਉਸ 'ਤੇ ਮਾਣ ਮਹਿਸੂਸ ਕਰਦੇ ਹਾਂ। ਬਹਾਦਰੀ, ਅਣਖ, ਸਵੈਮਾਨ,
इन्हों सारों एक जो नलवा शब्द है डिफाइन कर देता है। ये सारे शब्द कह की थान असं एक नलवा शब्द कह लिए सारे इस शब्द के बच्चे आ जाए। इसने अपनी जिंदगी दे विच जो अपना सफर शुरू किया छोटी जी जी झलक आवाने क्योंकि उन्होंने जे तकरीबन वेखना हो सारी जिंदगी जी जंगा युद्धों के गुजरी खालसा राज का विस्थार करद उत्ते उसनों कंट्रोल करद पर असी हर जंग दे विच डिटेल दे विच नहीं जा सकते। इसलिए जी एक लिटल छोटी जी उन्होंने लाइफ ट्रायल आ वो मैं तुहाडे नाल शेयर करांगा। 1801 दे जदों लाहौर दरबार दे विच कहिंदे एक वारी इन्हां दा कोई परिवारक झगड़ा चल रहा सी किसी जायदाद नूं लैके उदों इह लाहौर दरबार दे विच आउंदे ने महाराजा रणजीत सिंह को ते उत्थे आ के कुछ कुश्ती मल अखाड़े चल रहे सी ते उस मल अखाड़िआं दे विच हरी सिंह नलवा ने पार्टीसपेट किया। इसकी बहादुरी नूं देख के महाराजा रणजीत सिंह इस नौजवान तो बहुत इंप्रैस हुए ते उस उन्होंने जो पता लगा कि इसके जिहड़े वड्ड वडेरे ने मेरे दादे परदादे दे नाल जंगा युद्धां दे विच हिस्सा लैंदे रहे ने इस करके उन्होंने सरदार हरी सिंह नलवा ने उस टाइम ही अपना जो बॉडीगार्ड है नियुक्त कर लिया उस 1801 दे विच। 1801 तो बाद जी 1804 आ उदों उन्होंने सरदार की पदवी मिली सी जदों उन्होंने उम्र सिर्फ हजे 13 साल की सी। सरदार की पदवी महाराजा रणजीत सिंह के राज दे विच उन्हां सिखां नूं मिलती हुंदी सी जिहड़े बड़े बड़े बहादुरी की कोई कारनामे करते हुंदे सी। जो हरी सिंह नलवा नूं इह पदवी मिली तां उस टाइम जिहड़े संधा वालिया सरदार सी जिन्हां की उम्र कोई 30-35 साल सी किसी की 40 साल कोई मजीठिया सरदार सी उन्हां नूं भी मिली पर हरी सिंह नलवा इत्थे तां वखरा सी क्योंकि 13 साल की उम्र के उसनूं महाराजा रणजीत सिंह ने सरदार की पदवी दे दित्ती सी। तो उस तो बाद 1806 तो बाद जी सब तो पहली जित सी कसूर की उस दे विच उसने बहुत बहादुरी के कारनामे विखा के जित प्राप्त की। 1806 तो उन्होंने जितों का जोड़ा आ सिलसिला शुरू होंगे 1808 सियालकोट की जंग दे विच मुल्तान जितने लिए तकरीबन कोई 7-8 बार महाराजा रणजीत सिंह हमले करने पे सी ते हर हमले दे विच जिहड़ा सरदार हरी सिंह नलवा सी उसने बड़ी बहादुरी दे नाल अपनी जिहड़ी जंग सी ओह हमेशा लड़ते रहे। 1820 दे विच कश्मीर दे गवर्नर बने 1821 दे विच मनकेरा 1823 दे विच हजारा जिहड़ा पाकिस्तान दे विच है इहदी लोकेशन बारे मैं तुहानूं बाद विच डिस्कस करांगा ते 1823 तों लैके 1837 तक जिहड़ा हजारा पेशावर दा इलाका आ जिथे तुसीं पिछले जी छोटे छोटे बच्चों के जदों तालिबान ने अटैक किया छोटे छोटे बच्चे एक स्कूल के उस इलाके तकरीबन उन्होंने अपनी जिंदगी के 13-14 साल जोड़े ने उस इलाके बतीत किए। तो इस अपने करियर के उन्होंने बेअंत जंगा लड़िया तो कभी भी किसी जंग के उन्होंने हार नहीं खाधी। आज भी अफगानिस्तान के कहावत आ कि जो छोटिया छोटे बच्चे अपन मावं को नहीं सुनते तो उन्होंने जिहड़ियां मावां ने अपने बच्चों सवाउण दे लई हरी सिंह नलवे का डर पाउंदियां ने हरिया राग नूं कि सौदा बच्चे नहीं तो हरी सिंह नलवा आ जाए। जो मैं सोचा कि उत्थे ब्रिटिश ने भी अपनी पूरी वाल लाई अमेरिका ने भी पूरी वाल लाई वो किसी लॉर्ड गफ का ना नहीं लेंदे किसी लॉर्ड डलहौजी जनरल का ना नहीं लेंदे सिर्फ ना लेंदे ने हरी सिंह नलवे का। यहाँ मतलब यह नहीं कि हरी सिंह नलवा बच्चों डरा रहा जाए प्लीज यह ना समझ लगे ठीक है। कहने तो भाव कि पहली बार इतिहास के जेडे अफगान अपने आप को शेर समझते सन उन्होंने कोई शवा शेर बन के टकरिया जेडे अपने आप को अजित समझते सन जेडे कहते असी सिर्फ दूजियां दे उत्ते रूल करना जानते हैं साडे उत्ते कोई रूल नहीं कर सकता उन्होंने उत्ते पहली बार सरदार हरी सिंह नलवे ने जाके रूल किया। मैं उन्होंने जंगा का बिल्कुल जिक्र नहीं करांगा जिहड़ियां सरदार हरी सिंह नलवा ने खालसाई फौज के नाल रल के लड़ी जिहदे विच अकाली फूला सिंह भी होंदे रहे ने जां दूजे जिहड़े जरनैल सी जरनल सी जिवें यूरोपियन जरनल सी इटालियन जरनल सी उन्हां जंगा का मैं बिल्कुल जिक्र नहीं करांगा। मैं केवल तो केवल तुहाडे नाल ओह जंगा सांझियां करांगा जिहड़ियां हरी सिंह नलवा ने कट सैना दे फोन के बावजूद भी अपने सिर के उत्ते अपने इकले बलबूते के उत्ते जितियां सन। उस दे विचों सब तो पहली जंग सी बंगल की जंग 1820 दे विच जदों हरी सिंह नलवे नूं कश्मीर का गवर्नर थापिया गया तो 1 साल गवर्नरी करन तो बाद हरी सिंह नलवे नूं वापस बुला लिया जाता तो महाराजा रणजीत सिंह का आदेश सी कि तुसी कश्मीर तो सिंह सागर वाली थां साइड उत्ते जाके खालसा फौज उत्ते किसी मुहिम लई जा रही है किसी मिलटरी एक्सपीडिशन लई जा रही है तुसी उन्हां नूं ज्वाइन करो।
ਤਾਂ ਰਸਤੇ ਵਿੱਚੋਂ ਇੱਕ ਮੰਗਲ ਦਾ ਇਲਾਕਾ ਆਉਂਦਾ ਆ, ਮੌਜੂਦਾ ਇਹ ਪਾਕਿਸਤਾਨ ਦੇ ਵਿੱਚ ਆ। ਉਸ ਇਲਾਕੇ ਦੇ ਜਿਹੜੇ ਕਬਾਇਲੀ ਲੋਕ ਸੀ ਉਹ ਬੜੇ ਖਤਰਨਾਕ, ਬੜੇ ਖੁੰਖਾਰ ਲੋਕ ਸਨ। ਜਿਹੜਾ ਕੋਈ ਵੀ ਉਹਨਾਂ ਦੇ ਰਸਤੇ ਦੇ ਵਿੱਚੋਂ ਨਿਕਲਦਾ ਸੀ, ਉਹਨਾਂ ਦੀ ਸ਼ਰਤ ਹੁੰਦੀ ਸੀ ਕਿ ਉਹਨਾਂ ਨੂੰ ਟੈਕਸ ਦੇ ਕੇ ਜਾਏ, ਕਿਉਂਕਿ ਜੇ ਕਿਸੇ ਨੇ ਚਾਈਨਾ ਦੇ ਨਾਲ ਵਪਾਰ ਕਰਨਾ ਹੁੰਦਾ ਸੀ ਤੇ ਉਹਨਾਂ ਨੂੰ ਇਸ ਰਸਤੇ ਤੋਂ ਗੁਜ਼ਰਨਾ ਪੈਂਦਾ ਸੀ, ਚਾਈਨਾ ਦੇ ਨਾਲ, ਤਿੱਬਤ ਦੇ ਨਾਲ, ਕਸ਼ਮੀਰ ਦੇ ਨਾਲ। ਤੇ ਜਿਹੜਾ ਵੀ ਕੋਈ ਟ੍ਰੇਡਿੰਗ ਕਰਨ ਲਈ ਆਉਂਦਾ ਸੀ ਉਹਨਾਂ ਨੂੰ ਉੱਥੇ ਜਾ ਕੇ ਟੈਕਸ ਦੇਣਾ ਪੈਂਦਾ ਸੀ। ਮਹਾਰਾਜਾ ਰਣਜੀਤ ਸਿੰਘ ਦੀਆਂ ਖਾਲਸਾ ਦੀ ਫੌਜਾਂ ਕੋਲੋਂ ਵੀ ਉਹਨਾਂ ਨੇ ਟੈਕਸ ਮੰਗਿਆ ਤੇ ਹਰੀ ਸਿੰਘ ਨਲੂਆ ਨੇ ਉਹਨਾਂ ਦੇ ਅੱਗੇ ਗੱਲ ਰੱਖੀ ਕਿ ਇਹ ਕੋਈ ਟ੍ਰੇਡਿੰਗ ਕਾਫਲਾ ਨਹੀਂ ਹੈਗਾ, ਅਸੀਂ ਖਾਲਸਾ ਦੀ ਫੌਜਾਂ ਆ, ਕਸ਼ਮੀਰ ਜਿੱਤਣ ਤੋਂ ਬਾਅਦ ਅਸੀਂ ਹੁਣ ਵਾਪਸ ਸਿੰਧ ਸਾਗਰ ਵੱਲ ਜਾ ਰਹੇ ਹਾਂ। ਬਟ ਉਹ ਜਿਹੜੇ ਪਠਾਨ ਸੀ ਉਹ ਮੰਨਣ ਨੂੰ ਤਿਆਰ ਨਹੀਂ ਹੁੰਦੇ, ਕਿਉਂਕਿ ਉਹਨਾਂ ਦੇ ਜ਼ਿਹਨ ਦੇ ਵਿੱਚ ਇੱਕ ਗੱਲ ਆ ਕਿ ਇੱਕ ਤੇ ਹਰੀ ਸਿੰਘ ਨਲੂਆ ਸਾਡੇ ਇਲਾਕੇ ਵਿੱਚ ਹੈ, ਦੂਜਾ ਜਿਹੜੀ ਇਹਨਾਂ ਦੀ ਇਸ ਵੇਲੇ ਗਿਣਤੀ ਹੈ ਕੋਈ ਹਜ਼ਾਰ ਕੁ ਦੀ ਗਿਣਤੀ ਹੈ ਤੇ ਸਾਡੇ ਕੋਲ ਤਕਰੀਬਨ ਕੋਈ 10,000 ਪਠਾਨ ਨੇ, ਜਿਸ ਕਰਕੇ ਸਾਨੂੰ ਕਦੀ ਵੀ ਜਿੱਤ ਨਹੀਂ ਸਕਦਾ। ਬਟ ਉਹਨਾਂ ਦੇ ਸਮਝਾਉਣ ਦੇ ਬਾਵਜੂਦ ਵੀ ਆਖਰ ਹਰੀ ਸਿੰਘ ਨਲੂਆ ਨੂੰ ਉੱਥੇ ਦੋ ਹੱਥ ਕਰਨੇ ਪਏ ਉਹਨਾਂ ਦੇ, ਤੇ ਇੱਕ ਸਿੱਖ ਦੇ ਤਕਰੀਬਨ ਤੁਸੀਂ ਵੇਖ ਲਓ 10-10 ਜਿਹੜੇ ਪਠਾਨ ਨੇ ਉਹ ਹਿੱਸੇ ਹੋਣਗੇ। ਇੰਨੀ ਬਹਾਦਰੀ ਦੇ ਨਾਲ ਇਹ ਲੜਾਈ ਹੋਈ ਉਸ ਟਾਈਮ ਦੇ ਉੱਤੇ, ਕਹਿੰਦੇ ਵੀ ਤਕਰੀਬਨ ਇੱਕ ਦਿਨ ਦੇ ਵਿੱਚ 2,000 ਪਠਾਣਾਂ ਨੂੰ ਖਾਲਸਾਈ ਫੌਜਾਂ ਨੇ ਮੌਤ ਦੇ ਘਾਟ ਉਤਾਰ ਦਿੱਤਾ ਸੀ। ਤੇ ਉੱਥੇ ਉਹਨਾਂ ਨੂੰ ਮੌਤ ਦੇ ਘਾਟ ਉਤਾਰਨ ਤੋਂ ਬਾਅਦ ਉੱਥੇ ਜਿਹੜਾ ਆ ਕਿ ਪੁਲਿਸ ਸਟੇਸ਼ਨ ਅਸਟੈਬਲਿਸ਼ ਕੀਤਾ ਜਾਂਦਾ ਕਿ ਜਿਹੜਾ ਇਹ ਵੀ ਰਾਜ ਆ, ਇਹ ਵੀ ਹੁਣ ਖਾਲਸਾ ਰਾਜ ਦੇ ਅੰਦਰ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਅੰਦਰ ਜਿਹੜਾ ਆ ਆ ਗਿਆ। ਤੇ ਉਸਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਈ ਵਾਰੀ ਮੌਤ ਦੇ ਮੂੰਹ ਦੇ ਵਿੱਚੋਂ ਵੀ ਗੁਜ਼ਰਨਾ ਪਿਆ, ਯਾਨੀ ਕਿ ਮਹਾਰਾਜਾ ਰਣਜੀਤ ਸਿੰਘ ਨੇ ਉਸਨੂੰ ਬੜਾ ਵੇਖਿਆ ਕਿ ਸਰੀਰਕ ਤੌਰ ਦੇ ਉੱਤੇ ਬਹੁਤ ਤਗੜਾ ਆਇਆ, ਇਸ ਕਰਕੇ ਉਸਨੂੰ ਵੱਡੇ ਖਿਤਾਬ ਦਿੱਤੇ। ਕਈ ਦਫ਼ਾ ਉਸਨੂੰ ਜ਼ਿੰਦਗੀ ਦੇ ਵਿੱਚ ਮੌਤ ਦੇ ਮੂੰਹ ਦੇ ਵਿੱਚੋਂ ਵੀ, ਈਵਨ ਕਹਿ ਲਓ ਕਿ ਦੁਬਾਰਾ ਜਨਮ ਹੋਇਆ ਜਿਹੜਾ। ਸਭ ਤੋਂ ਪਹਿਲੀ ਜਿਹੜੀ ਘਟਨਾ ਆ ਉਹ ਮੁਲਤਾਨ ਦੀ ਜੰਗ ਆ। ਮੁਲਤਾਨ ਅਸੀਂ ਹੁਣੇ ਤੁਹਾਡੇ ਕਈ ਮਹੀਨਿਆਂ ਤੱਕ ਉਸਨੂੰ ਮੰਗੇ ਦੇ ਉੱਤੇ ਰਹਿਣਾ ਪਿਆ ਸੀ, ਇੰਨੀ ਬਹਾਦਰੀ ਦੇ ਨਾਲ ਲੜਦਾ ਹੁੰਦਾ ਸੀ ਅਤੇ ਹਮੇਸ਼ਾ ਸਾਹਮਣੇ ਫੌਜ ਦੇ ਪਹਿਲੀ ਕਤਾਰ ਦੇ ਵਿੱਚ ਖੜ ਕੇ ਲੜਦਾ ਸੀ। ਕਦੇ ਵੀ ਉਸਨੇ ਜੰਗੇ ਮੈਦਾਨ ਦੇ ਵਿੱਚ ਦੁਸ਼ਮਣ ਨੂੰ ਪਿੱਠ ਨਹੀਂ ਸੀ ਦਿੱਤੀ। ਅਤੇ ਦੂਸਰੀ ਲੜਾਈ ਸੀ ਸ੍ਰੀਕੋਟ ਦੀ ਲੜਾਈ। ਸ੍ਰੀਕੋਟ ਜਿਹੜਾ ਹੈ ਇਸਲਾਮਾਬਾਦ ਦੇ ਕੋਲ ਇੱਕ ਇਲਾਕਾ ਆ, ਜਦੋਂ ਸਰਦਾਰ ਹਰੀ ਸਿੰਘ ਨਲੂਏ ਨੂੰ ਹਜ਼ਾਰੇ ਦਾ ਸਰਦਾਰ ਥਾਪਿਆ ਗਿਆ, ਤਾਂ ਉਸ ਤੋਂ ਬਾਅਦ ਇਸ ਇਲਾਕੇ ਦੇ ਵਿੱਚ ਉਸਨੇ ਇੱਕ ਸ੍ਰੀਕੋਟ ਦਾ ਇਲਾਕਾ ਸੀ ਉਸਨੂੰ ਜਿੱਤਣ ਦੇ ਲਈ ਤਕਰੀਬਨ 6 ਮਹੀਨੇ ਲਗਾਏ। ਉਸਦਾ ਕਾਰਨ ਕੀ ਸੀ ਕਿ ਜਿਹੜਾ ਇਲਾਕਾ ਸੀ ਹਿੱਲੀ ਏਰੀਆ ਸੀ, ਇੱਥੋਂ ਦੇ ਜਿਹੜੇ ਪਠਾਨ ਸੀ ਉਹ ਬਹੁਤ ਖੁੰਖਾਰ ਕਹਿਣ ਕਿਸਮ ਦੇ ਆਦਮੀ ਸਨ। ਉਹਨਾਂ ਦੀ ਇੱਕ ਨੇਚਰ ਸੀ ਕਿ ਆਰਜਕਤਾ ਫੈਲਾ ਕੇ ਰੱਖੋ ਆਪਣੇ ਇਲਾਕੇ ਦੇ ਵਿੱਚ, ਲੋਕਾਂ ਨੂੰ ਤੰਗ ਕਰਨਾ, ਲੁੱਟਣਾ ਸੁੱਟਣਾ, ਇਹ ਉਹਨਾਂ ਦੀ ਜਿਹੜੀ ਰੂਟੀਨ ਸੀ ਉਹਦਾ ਹਿੱਸਾ ਸੀ। ਉਹਨਾਂ ਨੂੰ ਜਿੱਤਣ ਦੇ ਲਈ ਹਰੀ ਸਿੰਘ ਨਲੂਏ ਨੇ ਮੁਹਿੰਮ ਸ਼ੁਰੂ ਕੀਤੀ, ਬਟ ਕਿਉਂਕਿ ਜਦੋਂ ਦੁਸ਼ਮਣ ਪਹਾੜੀ ਉੱਤੇ ਬੈਠਾ ਹੋਏ ਤਾਂ ਤੁਸੀਂ ਥੱਲੋਂ ਤਾਂ ਨੂੰ ਜਾਣਾ ਹੋਏ ਤਾਂ ਉਹ ਜਿਹੜੀ ਐਕਸਪੀਡੀਸ਼ਨ ਹੈ ਬਹੁਤ ਡਿਫੀਕਲਟ ਹੋਏ। ਜੇ ਤੁਸੀਂ ਵੇਖਿਆ ਕਿ ਇੰਡੀਆ ਨੇ ਪਿੱਛੇ ਜੀ 99 ਦੇ ਵਿੱਚ ਕਾਰਗਿਲ ਜਿਹੜੀ ਵਾਰ ਆ ਉਹ ਲੜੀ ਸੀ ਪਾਕਿਸਤਾਨ ਦੇ ਨਾਲ, ਉਸ ਵਾਰ ਦਾ ਰੀਜ਼ਨ ਵੀ ਇਹੋ ਸੀ ਕਿ ਇੰਡੀਆ ਨੂੰ ਬਹੁਤ ਸ਼ਹਾਦਤਾਂ ਦਾ ਜਾਮ ਪੀਣਾ ਪਿਆ। ਉਹਦਾ ਰੀਜ਼ਨ ਇਹ ਸੀ ਕਿ ਜਿਹੜੇ ਪਾਕਿਸਤਾਨ ਦੇ ਸੋਲਜਰ ਸਨ ਉਹ ਉੱਤੇ ਬੈਠੇ ਸਨ ਅਤੇ ਜਿਹੜੇ ਇੰਡੀਅਨ ਸੋਲਜਰ ਸਨ ਉਹ ਥੱਲੋਂ ਤਾਂ ਨੂੰ ਜਾ ਰਹੇ ਸਨ। ਅਤੇ ਜਦੋਂ ਹਰੀ ਸਿੰਘ ਨਲੂਆ ਤਾਂ ਨੂੰ ਚੜ ਰਿਹਾ ਸੀ ਤਾਂ ਸ੍ਰੀਕੋਟ ਦੇ ਇੱਕ ਗੰਧਗੜ੍ਹ ਦੀ ਪਹਾੜੀ ਦੇ ਉੱਤੋਂ ਉਹਨਾਂ ਪਠਾਣਾਂ ਨੇ ਇੱਕ ਬਹੁਤ ਵੱਡਾ ਜਿਹੜਾ ਪੱਥਰ ਆ ਉਹ ਹਰੀ ਸਿੰਘ ਨਲੂਏ ਵੱਲ ਨੂੰ ਸੁੱਟਿਆ। ਉਸ ਪੱਥਰ ਨਾਲ ਟਕਰਾਉਣ ਦੇ ਕਰਕੇ ਹਰੀ ਸਿੰਘ ਨਲੂਆ ਕਿਸੇ ਖਾਈ ਦੇ ਵਿੱਚ ਡੱਟ ਗਿਆ। ਖਾਲਸਾ ਫੌਜਾਂ ਨੇ ਉਸਨੂੰ ਲੱਭਣ ਦੀ ਕੋਸ਼ਿਸ਼ ਕੀਤੀ ਕਈ ਦਿਨ ਬੀਤ ਕੇ, ਪਰ ਹਰੀ ਸਿੰਘ ਨਲੂਏ ਦਾ ਕੋਈ ਪਤਾ ਨਹੀਂ ਲੱਗਾ। ਅਤੇ ਅੰਤ ਇਹ ਘੋਸ਼ਿਤ ਕਰ ਦਿੱਤਾ ਗਿਆ ਕਿ ਜਿਹੜਾ ਸਰਦਾਰ ਹਰੀ ਸਿੰਘ ਨਲੂਆ ਆ ਉਹ ਮਰ ਚੁੱਕਾ। ਪਰ ਪਤਾ ਨਹੀਂ ਕਿਸ ਤਰ੍ਹਾਂ ਪਰਮਾਤਮਾ ਨੇ ਉਸਨੂੰ ਫਿਰ ਬਚਾਇਆ, ਕਿਸ ਜਗ੍ਹਾ ਜਾ ਕੇ ਉਹ ਡਿੱਗ ਗਿਆ, ਕਿਸ ਤਰ੍ਹਾਂ ਉਸਨੇ ਸਤਿਗੁਰ ਨੇ ਰਾਖੀ ਕੀਤੀ, ਜਿਵੇਂ ਗੁਰਬਾਣ ਆਉਂਦਾ ਜਾ ਕੇ ਉਹ ਰਾਖੇ ਸਾਈਆਂ ਮਾਰ ਨਾ ਸਕੇ ਕੋਈ ਜਿਸਦਾ ਸਾਹਿਬ ਡਾਡਾ ਹੋਏ। ਪਰਮਾਤਮਾ ਨੇ ਉਸਨੂੰ ਬਚਾਇਆ ਅਤੇ ਦੁਬਾਰਾ ਜਦੋਂ ਆ ਕੇ ਫਿਰ ਉਸਨੇ ਮੁਹਿੰਮ ਸ਼ੁਰੂ ਕੀਤੀ ਅਤੇ ਤਕਰੀਬਨ 6 ਮਹੀਨੇ ਦੇ ਵਿੱਚ ਸ੍ਰੀਕੋਟ ਦੇ ਇਸ ਇਲਾਕੇ ਨੂੰ ਆ ਉਸਨੇ ਜਿੱਤਿਆ। ਕਹਿਣ ਤੋਂ ਭਾਵ ਕਿ ਜ਼ਿੰਦਗੀ ਦੇ ਵਿੱਚ ਕਈ ਵਾਰ ਉਸਨੂੰ ਮੌਤ ਦੇ ਮੂੰਹ ਦੇ ਵਿੱਚੋਂ ਵੀ ਗੁਜ਼ਰਨਾ ਪਿਆ। ਤਾਂ ਕਰਕੇ ਅੱਜ ਅਸੀਂ ਉਸ ਜਰਨੈਲ ਨੂੰ ਵਾਰ ਵਾਰ ਆਪਣੇ ਗੀਤਾਂ ਦੇ ਵਿੱਚ, ਆਪਣੀਆਂ ਵਾਰਾਂ ਦੇ ਵਿੱਚ ਯਾਦ ਕਰਦੇ। ਅੱਜ ਵੀ ਜਿਹੜੇ ਪੰਜਾਬ ਨੂੰ ਪਿਆਰ ਕਰਨ ਵਾਲੇ ਲੋਕ ਨੇ ਉਹਨਾਂ ਦੀਆਂ ਵਾਰਾਂ ਦੇ ਵਿੱਚ ਹਰੀ ਸਿੰਘ ਨਲੂਏ ਦਾ ਆਮ ਜਿਹੜਾ ਆ ਗਾਇਨ ਕੀਤਾ ਜਾਂਦਾ। ਅਤੇ ਹੁਣ ਉਹਨਾਂ ਦੀ ਜਿਹੜੀ ਗਵਰਨਰਸ਼ਿਪ ਆ ਕਸ਼ਮੀਰ ਦੀ, ਉਹ ਇਕੱਲੇ ਬਹਾਦਰ ਯੋਧੇ ਨਹੀਂ ਸੀ, ਬਹਾਦਰ ਜਰਨੈਲ ਨਹੀਂ ਸੀ ਹੈਗੇ, ਇੱਕ ਜਿਹੜੇ ਐਕਸੀਲੈਂਟ ਐਡਮਿਨਿਸਟ੍ਰੇਟਰ ਸੀ। ਉਹਦੇ ਬਾਰੇ ਵੀ ਮੈਂ ਤੁਹਾਨੂੰ ਉਹਨਾਂ ਦੀ ਸ਼ਖਸੀਅਤ ਦਾ ਜਿਹੜਾ ਪੱਖ ਹੈ ਉਹ ਤੁਹਾਡੇ ਨਾਲ ਸਾਂਝਾ ਕਰਾਂਗਾ ਕਿ ਜਦੋਂ ਕਸ਼ਮੀਰ ਦੇ ਗਵਰਨਰ ਬਣੇ ਤਕਰੀਬਨ 1 ਸਾਲ ਉਹ ਕਸ਼ਮੀਰ ਰਹੇ ਨੇ, ਅਤੇ ਕਸ਼ਮੀਰ ਦੇ ਵਿੱਚ ਕੁਝ ਜਿਹੜੀਆਂ ਗਲਤ ਪ੍ਰਥਾਵਾਂ ਜਿਹੜੀਆਂ ਅਫਗਾਨਾਂ ਨੇ ਸ਼ੁਰੂ ਕੀਤੀਆਂ ਹੋਈਆਂ ਸੀ ਉਹ ਵੀ ਬੈਨ ਕੀਤੀਆਂ। ਉਹਨਾਂ ਦੇ ਵਿੱਚੋਂ ਇੱਕ ਸੀ ਕਿ ਅਫਗਾਨ ਹਿੰਦੂਆਂ ਦੇ ਉੱਤੇ ਰਾਈਡ ਕਰਦੇ ਹੁੰਦੇ ਸਨ, ਉਹਨਾਂ ਨੂੰ ਕੰਧਾੜੇ ਚਾੜ ਕੇ।
ਤੁਸੀਂ ਇਸ ਪਿਕਚਰ 'ਚ ਦੇਖ ਸਕਦੇ ਹੋ ਥੋੜ੍ਹਾ ਕਿ ਕਿਸ ਤਰ੍ਹਾਂ ਕਿਸੇ ਹਿਊਮਨ ਨੂੰ ਯੂਜ਼ ਕੀਤਾ ਜਾਂਦਾ ਆ ਉਹਨਾਂ ਨੂੰ ਇਹ ਅਹਿਸਾਸ ਕਰਾਉਣ ਦੇ ਲਈ ਕਿ ਤੁਸੀਂ ਸਾਡੇ ਗੁਲਾਮ ਹੋ ਜਿਵੇਂ ਅਸੀਂ ਡੰਗਰਾਂ ਨੂੰ ਯੂਜ਼ ਕਰਦੇ ਹਾਂ ਰਾਈਡ ਕਰਨ ਦੇ ਲਈ ਇਸੇ ਤਰ੍ਹਾਂ ਅਸੀਂ ਤੁਹਾਨੂੰ ਕਰ ਰਹੇ ਹਾਂ ਸਭ ਤੋਂ ਪਹਿਲਾਂ ਹਰੀ ਸਿੰਘ ਨਲੂਏ ਨੇ ਇਸ ਜਿਹੜੀ ਗਲਤ ਪ੍ਰਥਾ ਆ ਗਲਤ ਟ੍ਰੈਡੀਸ਼ਨ ਦੇ ਉੱਤੇ ਜਾ ਕੇ ਪੈਨ ਲਗਾਇਆ ਅਤੇ ਉਸ ਤੋਂ ਬਾਅਦ ਇੱਕ ਬੇਗਾਰ ਸਿਸਟਮ ਹੁੰਦਾ ਸੀ ਕਿ ਤੁਸੀਂ ਕਿਸੇ ਵੀ ਕੰਮ ਦੇ ਲਈ ਕਿਸੇ ਵੀ ਲੋਕ ਨੂੰ ਜਬਰੀ ਕੰਮ ਕਰਾਉਣ ਲਈ ਲੈ ਕੇ ਜਾਓਗੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹਨਾਂ ਕੋਲ ਕੰਮ ਕਰਾਓਗੇ ਪਰ ਉਸਦੇ ਬਦਲੇ ਉਹਨਾਂ ਨੂੰ ਰਿਟਰਨ ਦੇ ਵਿੱਚ ਕੋਈ ਵੀ ਸੈਲਰੀ ਨਹੀਂ ਦਿੱਤੀ ਜਾਏਗੀ ਸਾਰਾ ਦਿਨ ਉਹਨਾਂ ਕੋਲ ਮੁਫਤ ਕੰਮ ਕਰਾਇਆ ਜਾਏਗਾ ਇਸ ਨੂੰ ਅੱਜ ਵੀ ਪੰਜਾਬੀ 'ਚ ਅਸੀਂ ਪੰਜਾਬ ਦੇ ਵਿੱਚ ਇਹ ਟਰਮ ਆਮ ਯੂਜ਼ ਕੀਤੀ ਜਾਂਦੀ ਕਿ ਬੇਗਾਰ 'ਤੇ ਚੱਲਣਾ ਹੈ ਮੈਂ ਹੱਲੇ 'ਤੇ ਚੱਲਣਾ ਹੈ ਕਹਿਣ ਤੋਂ ਬਾਅਦ ਕੋਈ ਵੀ ਤੁਹਾਨੂੰ ਪੈਸਾ ਨਹੀਂ ਉਹਦੇ ਲਈ ਪੇ ਕੀਤਾ ਜਾਵੇਗਾ ਇਹ ਪ੍ਰਥਾ ਦਾ ਵੀ ਜਾ ਕੇ ਹਰੀ ਸਿੰਘ ਨਲੂਏ ਨੇ ਬੰਦ ਕਰਵਾਈ ਕਸ਼ਮੀਰ ਦੇ ਵਿੱਚ ਉਸ ਤੋਂ ਬਾਅਦ ਜਿਹੜੇ ਅਫਗਾਨ ਸੀ ਉਹਨਾਂ ਨੇ ਜਿਹੜੇ ਆਮ ਲੋਕਾਂ ਦੀ ਜਿਹੜੀ ਜ਼ਮੀਨ ਸੀ ਉਹਨੂੰ ਖੋਹ ਕੇ ਆਪਣੀਆਂ ਜਿਹੜੀਆਂ ਵੱਡੀਆਂ ਜਗੀਰਾਂ ਸਟੈਬਲਿਸ਼ ਕੀਤੀਆਂ ਹੋਈਆਂ ਸਨ ਤੁਸੀਂ ਇਸ ਪਿਕਚਰ ਦੇ ਵਿੱਚ ਦੇਖ ਸਕਦੇ ਹੋ ਕਿ ਹਰੀ ਸਿੰਘ ਨਲੂਆ ਜਿਹੜਾ ਜ਼ਮੀਨਦਾਰਾਂ ਨੂੰ ਇਹ ਕਲੀਅਰ ਨਹੀਂ ਹੈਗੀ ਥੋੜ੍ਹੀ ਇਸ ਦੇ ਵਿੱਚ ਇੱਕ ਜ਼ਮੀਨ ਦੀ ਜਿਹੜੀ ਡਾਕੂਮੈਂਟਸ ਨੇ ਉਹ ਪ੍ਰੋਵਾਈਡ ਕਰ ਰਿਹਾ ਕਿ ਅੱਜ ਤੋਂ ਬਾਅਦ ਤੁਸੀਂ ਫਿਰ ਆਪਣੀਆਂ ਜ਼ਮੀਨਾਂ ਦੇ ਜਿਹੜੇ ਦੁਬਾਰਾ ਹਲਵਾਕ ਹੋਵੋਗੇ ਤੁਸੀਂ ਉਹਨਾਂ ਜ਼ਮੀਨਾਂ ਦੇ ਮਾਲਕ ਹੋਵੋਗੇ ਆ ਪਿੱਛੇ ਇੱਕ ਜ਼ਮੀਨ ਜਿਹੜਾ ਕਹੀ ਲੈ ਕੇ ਉਹ ਜ਼ਮੀਨਦਾਰ ਜਿਹੜਾ ਆ ਉਹ ਖੜਾ ਆ ਅਫਗਾਨਾਂ ਨੇ ਬੇਸ਼ੱਕ ਆਪਣੇ ਆਪ ਨੂੰ ਬਹੁਤ ਦਲੇਰ ਸਮਝਦੇ ਸਨ ਪਰ ਉਹਨਾਂ ਦੇ ਜ਼ਿਹਨ ਦੇ ਵਿੱਚ ਇੱਕ ਗੱਲ ਹੁੰਦੀ ਸੀ ਕਿ ਉਹ ਕਦੇ ਵੀ ਕਿਸੇ ਹਿੰਦੂ ਨੂੰ ਆਪਣੀ ਆਰਮੀ ਦੇ ਵਿੱਚ ਜਗ੍ਹਾ ਨਹੀਂ ਸੀ ਦਿੰਦੇ ਉਹਨਾਂ ਦੇ ਮਨ ਦੇ ਵਿੱਚ ਇੱਕ ਡਰ ਹੁੰਦਾ ਸੀ ਕਿ ਜੇਕਰ ਅਸੀਂ ਕਿਸੇ ਹਿੰਦੂ ਨੂੰ ਆਪਣੀ ਆਰਮੀ ਦੇ ਵਿੱਚ ਰੱਖਿਆ ਤਾਂ ਇਹਨਾਂ ਦੇ ਮਨਾਂ ਦੇ ਵਿੱਚ ਹੋ ਸਕਦਾ ਕੱਲ੍ਹ ਨੂੰ ਮਿਲਟਰੀ ਜਜ਼ਬਾ ਜਿਹੜਾ ਆ ਉਹ ਪੂੰਗਰ ਪਏ ਇਹ ਸਾਡੇ ਨਾਲ ਕਦੀ ਬਗਾਵਤ ਕਰਨ ਦੇ ਉੱਤਰ ਪਰ ਹਰੀ ਸਿੰਘ ਨਲੂਆ ਨੇ ਜਾ ਕੇ ਹਿੰਦੂਆਂ ਨੂੰ ਵੀ ਆਪਣੇ ਖਾਲਸਾ ਆਰਮੀ ਦੇ ਵਿੱਚ ਆਪਣੀ ਥਾਂ ਦਿੱਤੀ ਉਹਨਾਂ ਨੂੰ ਵੀ ਖਾਲਸਾਈ ਫੌਜ ਦਾ ਹਿੱਸਾ ਬਣਾਇਆ ਅਤੇ ਉਸ ਤੋਂ ਬਾਅਦ ਜਿਹੜਾ ਉਸ ਟਾਈਮ ਦੇ ਉੱਤੇ ਅਫਗਾਨਾਂ ਨੇ ਬਹੁਤ ਸਾਰੇ ਜਿਹੜੇ ਹਿੰਦੂ ਸੀ ਉਹਨਾਂ ਨੂੰ ਫੋਰਸਫੁਲੀ ਇਸਲਾਮ ਦੇ ਵਿੱਚ ਕਨਵਰਟ ਕੀਤਾ ਸੀ ਅਤੇ ਹਰੀ ਸਿੰਘ ਨਲੂਆ ਨੇ ਇੱਕ ਐਲਾਨ ਕੀਤਾ ਕਿ ਜੇ ਕੋਈ ਹਿੰਦੂ ਵਾਪਸ ਆਪਣੇ ਧਰਮ ਦੇ ਵਿੱਚ ਆਉਣਾ ਚਾਹੁੰਦਾ ਆ ਤਾਂ ਉਸਨੂੰ ਕੋਈ ਵੀ ਡਰ ਖਤਰਾ ਨਹੀਂ ਹੋਏਗਾ ਖਾਲਸਾ ਫੌਜਾਂ ਉਸਦੀ ਹਿਫਾਜ਼ਤ ਕਰਨਗੀਆਂ ਤਾਂ ਉਸ ਟਾਈਮ ਰਿਕਾਰਡ ਦੱਸਦਾ ਕਿ 40,000 ਦੇ ਜਿਹੜੇ ਕਰੀਬ ਹਿੰਦੂ ਨੇ ਉਹ ਦੁਬਾਰਾ ਹਿੰਦੂਇਜ਼ਮ 'ਤੇ ਕਨਵਰਟ ਹੋਏ ਸੀ ਜਿਹੜੇ ਇਸਲਾਮ ਦੇ ਵਿੱਚ ਕਨਵਰਟ ਹੋ ਚੁੱਕੇ ਸੀ ਇਸ ਲਈ ਤੁਸੀਂ ਆਹ ਥੱਲੇ ਜਿਹੜਾ ਚਾਰਟ ਦੇਖ ਰਹੇ ਹੋ ਕਿ 1805 ਤੋਂ ਲੈ ਕੇ ਉਹ ਚਾਰਟ ਹੈ ਜਦੋਂ ਅਫਗਾਨਾਂ ਦੇ ਇੱਕ ਬੜਾ ਉਹਨਾਂ ਦਾ ਕੋਈ ਕਰੂਅਲ ਅਫਗਾਨ ਲੀਡਰ ਸੀ ਉਸ ਟਾਈਮ ਦੇ ਉੱਤੇ ਜਿਹੜਾ ਉੱਥੇ ਟ੍ਰੇਡਿੰਗ ਦਾ ਕੰਮ ਸੀ ਕਿਉਂਕਿ ਜਿਹੜਾ ਕਸ਼ਮੀਰ ਹੈ ਇੱਥੇ ਸ਼ੌਲ ਦਾ ਅੱਜ ਵੀ ਬਹੁਤ ਵੱਡਾ ਬਿਜ਼ਨਸ ਚੱਲਦਾ ਉਸ ਜਿਹੜੀਆਂ ਸ਼ੌਪ ਸੀ ਉਹਨਾਂ ਦੀ ਗਿਣਤੀ ਜਿਹੜੀ ਸੀ 21,000 ਸੀ 1805 ਦੇ ਵਿੱਚ ਅਤੇ 18 ਜਦੋਂ ਖਾਲਸਾ ਰਾਜ ਉੱਥੇ ਸਟੈਬਲਿਸ਼ ਹੋਇਆ 1819 ਦੇ ਵਿੱਚ ਉਦੋਂ ਉਹਨਾਂ ਦੀ ਗਿਣਤੀ ਸਿਰਫ 6,000 ਰਹਿ ਗਈ ਸੀ ਅਤੇ ਸਰਦਾਰ ਹਰੀ ਸਿੰਘ ਨਲੂਆ ਨੇ ਇੱਕ ਸਾਲ ਦੇ ਵਿੱਚ ਉਹਨਾਂ ਨੂੰ ਇੰਨੀ ਸਿਕਿਉਰਿਟੀ ਪ੍ਰੋਵਾਈਡ ਕੀਤੀ ਕਿ ਇੱਕ ਸਾਲ ਦੇ ਵਿੱਚ ਜਦੋਂ ਉਹਨੇ ਕਸ਼ਮੀਰ ਦੇ ਗਵਰਨਰੀ ਛੱਡੀ ਤਾਂ ਉਸ ਟਾਈਮ ਉਹਨਾਂ ਸ਼ੌਪਸ ਦੀ ਜਿਹੜੀ ਗਿਣਤੀ ਸੀ ਉਹ ਫਿਰ ਰਾਈਜ਼ ਕਰਕੇ 16,000 ਤੱਕ ਚਲੀ ਗਈ ਸੀ ਕਹਿਣ ਤੋਂ ਭਾਵ ਕਿ ਹਰੀ ਸਿੰਘ ਨਲੂਆ ਇਕੱਲਾ ਇੱਕ ਕਾਬਲ ਜਰਨੈਲ ਨਹੀਂ ਸੀ ਹੈਗਾ ਉਹ ਇੱਕ ਐਕਸੀਲੈਂਟ ਐਡਮਿਨਿਸਟ੍ਰੇਟਰ ਵੀ ਸੀ ਅਤੇ ਜਦੋਂ ਉਸਨੇ ਕਸ਼ਮੀਰ ਛੱਡਿਆ ਅਤੇ ਜਿਹੜੇ ਲੋਕ ਉਸ ਨਾਲ ਬਹੁਤ ਅਟੈਚ ਹੋ ਚੁੱਕੇ ਸਨ ਜਿਨ੍ਹਾਂ ਨੂੰ ਉਸਦੀ ਸਿਕਿਉਰਿਟੀ ਸਿਸਟਮ ਬਹੁਤ ਪਸੰਦ ਆਇਆ ਉਹ ਵੀ ਉਸਦੇ ਨਾਲ ਮੂਵ ਕਰਦੇ ਨੇ ਕਸ਼ਮੀਰ ਤੋਂ ਗੁਜਰਾਂਵਾਲਾ ਜਿੱਥੇ ਉਸਦਾ ਜੱਦੀ ਪਿੰਡ ਸੀ ਕੀ ਹੋ ਸਕਦਾ ਦੁਬਾਰਾ ਸਾਡੇ ਉੱਤੇ ਫਿਰ ਕੋਈ ਨਾ ਕੋਈ ਅੱਤਿਆਚਾਰ ਰੱਬ ਨਾ ਕਰੇ ਸ਼ੁਰੂ ਹੋ ਗਿਆ ਤਾਂ ਅਸੀਂ ਕਿੱਧਰ ਜਾਵਾਂਗੇ ਕਾਫੀ ਜਿਹੜੇ ਉਸ ਟਾਈਮ ਦੇ ਲੋਕ ਨੇ ਉਹ ਕਸ਼ਮੀਰ ਤੋਂ ਗੁਜਰਾਂਵਾਲਾ ਨੂੰ ਸ਼ਿਫਟ ਕਰ ਦਿੰਦੇ 1823 ਦੇ ਵਿੱਚ ਉਸਨੂੰ ਹਜ਼ਾਰੇ ਦਾ ਜਿਹੜਾ ਜ਼ਗੀਰਦਾਰ ਥਾਪਿਆ ਗਿਆ ਹਜ਼ਾਰੇ ਦੀ ਲੋਕੇਸ਼ਨ ਤੁਸੀਂ ਦੇਖ ਸਕਦੇ ਹੋ ਜੀ ਇਹ ਮੌਜੂਦਾ ਜਿਹੜਾ ਇਸਲਾਮਾਬਾਦ ਦਾ ਏਰੀਆ ਜਿਹੜਾ ਖੈਬਰ ਪਖਤੂਨਵਾਲ ਪੇਸ਼ਾਵਰ ਦਾ ਜਿਹੜਾ ਏਰੀਆ ਆ ਇਹ ਸਾਰਾ ਇਸ ਏਰੀਏ ਦੇ ਵਿੱਚ ਉਸਨੇ ਆਪਣੀ ਜ਼ਿੰਦਗੀ ਦੇ ਤਕਰੀਬਨ 14 ਸਾਲ ਬਿਤਾਏ ਹਰੀ ਸਿੰਘ ਨਲੂਆ ਅਤੇ ਆ ਹਰੀਪੁਰ ਇੱਥੇ ਉਸਨੇ ਇੱਕ ਨਵਾਂ ਪਿੰਡ ਵਸਾਇਆ ਸੀ ਆਪਣੇ ਨਾਂ ਦੇ ਉੱਤੇ ਜਾਂ ਪਰਮਾਤਮਾ ਦੇ ਨਾਂ ਉੱਤੇ ਜਿਸ ਦਾ ਨਾਂ ਉਸਨੇ ਹਰੀਪੁਰ ਰੱਖਿਆ ਸੀ ਅਤੇ ਹਰੀਪੁਰ ਤੋਂ ਜਿਹੜਾ ਐਟਾਬਾਦ ਹੈ ਜਿੱਥੇ ਲਦੇਨ ਨੂੰ ਫੜਿਆ ਗਿਆ ਸੀ ਅਮੈਰੀਕਨ ਸੋਲਜਰ ਇਹ ਏਰੀਆ ਜੀ ਸਾਰਾ ਅਤੇ ਇਹ ਉਸਦੇ ਪਿੰਡ ਦੀ ਇੱਕ ਪਿਕਚਰ ਆ ਜਿਹੜੀ ਕਿਸੇ ਬ੍ਰਿਟਿਸ਼ ਨੇ ਬਣਾਈ ਸੀ ਆ ਇੱਕ ਦਰਿਆ ਵਾ ਦਰਿਆ 'ਤੇ ਆ ਉਹ ਪਿੱਛੇ ਇੱਕ ਬੜੀ ਲਾਈਟ ਜੀ ਉਹਦੇ ਛੋਟੇ ਛੋਟੇ ਜਿਹੜੇ ਘਰ ਨੇ ਉਹ ਨਜ਼ਰ ਆ ਰਹੇ ਨੇ ਅਤੇ ਮੌਜੂਦਾ ਟਾਈਮ ਦੇ ਵਿੱਚ ਜਿਹੜਾ ਇਹ ਵੀ ਪਾਕਿਸਤਾਨ ਦੇ ਇੱਕ ਬਿਹਤਰੀਨ ਪਿੰਡਾਂ ਦੇ ਵਿੱਚੋਂ ਇੱਕ ਸੋਰੀ ਸ਼ਹਿਰਾਂ ਦੇ ਵਿੱਚੋਂ ਇੱਕ ਬਹੁਤ ਸੋਹਣਾ ਸ਼ਹਿਰ ਆ ਹਰੀਪੁਰ ਤੁਸੀਂ ਗੂਗਲ 'ਤੇ ਜਾ ਕੇ ਇਸ ਦੀਆਂ ਪਿਕਚਰ ਵੇਖ ਸਕਦੇ ਹੋ ਇਹ ਪਹਾੜੀ ਜਿਹੜੇ ਨਜ਼ਾਰੇ ਨੇ ਉਹ ਵੇਖਣ ਨੂੰ ਮਿਲਦੇ ਨੇ ਇੱਥੇ ਇਸ ਇਲਾਕੇ ਦੇ ਵਿੱਚ ਤਕਰੀਬਨ ਉਸਨੇ ਆਪਣੀ ਜ਼ਿੰਦਗੀ ਦੇ 13-14 ਸਾਲ ਬਿਤਾਏ ਹਰੀਪੁਰ ਹਾਂਜੀ ਉਹਨਾਂ ਦੇ ਨਾਂ ਦੇ ਉੱਤੇ ਉਹਨਾਂ ਨੇ ਆਪਣਾ ਜਿਹੜਾ ਆ ਉਹ ਸਟੈਬਲਿਸ਼ ਕਰੀ ਇਹ ਵੀ ਕਹਿੰਦੇ ਨੇ ਵੀ ਹਰੀ ਜਿਹੜਾ ਆ ਪਰਮਾਤਮਾ ਨੂੰ ਉਹ ਜਿਹੜਾ ਰਿਸਪੈਕਟ ਦੇਣ ਦੇ ਲਈ ਉਹਨਾਂ ਨੇ ਰੱਖਿਆ ਮਤਲਬ ਹਰੀਪੁਰ ਹੋਵੇ ਹਰੀ ਸਿੰਘ ਨਲੂਆ ਹੋਵੇ ਜਿਹੜਾ ਮੀਨਿੰਗ ਹੋਏਗਾ ਇਹਦਾ
ਉਹ ਪਰਮਾਤਮਾ ਜੀ ਦੀ ਹੈ। ਤੇ ਇਸ ਇਲਾਕੇ ਦੇ ਵਿੱਚ ਜਿਹੜੇ ਇੰਨੇ ਖੁਨਖਾਰ ਲੋਕ ਸਨ, ਇੰਨੇ ਪਠਾਨ ਜਿਹੜੇ ਕਬੀਲੇ ਸਨ, ਅਫਗਾਨਾਂ ਦੇ ਵੱਖਰੇ ਵੱਖਰੇ ਟ੍ਰਾਈਬਸ ਦੇ ਵਿੱਚ ਵੰਡੇ ਹੋਏ ਸਨ, ਕਿ ਉਹ ਕਦੇ ਵੀ ਗੁਲਾਮੀਅਤ ਪਸੰਦ ਨਹੀਂ ਸੀ ਕਰਦੇ। ਉਹਨਾਂ ਨੂੰ ਕੰਟਰੋਲ ਕਰਨ ਦੇ ਲਈ ਸਭ ਤੋਂ ਜਿਹੜਾ ਪਹਿਲਾ ਕੰਮ ਸੀ ਕਿ ਹਰ ਪਿੰਡ ਨੂੰ ਇੱਕ ਪੁਲਿਸ ਚੌਂਕੀ ਪ੍ਰੋਵਾਈਡ ਕੀਤੀ ਗਈ। ਉੱਥੇ ਵੱਧ ਤੋਂ ਵੱਧ ਕਿਲੇ ਜਿਹੜੇ ਫੋਰਟ ਸੀ ਉਹ ਅਸਟੈਬਲਿਸ਼ ਕੀਤੇ ਗਏ, ਛੋਟੀਆਂ ਛੋਟੀਆਂ ਜਿਹੜੀਆਂ ਨੇ ਗੜੀਆਂ ਬਣਾਈਆਂ ਗਈਆਂ, ਤਾਂ ਕਿ ਕੱਲ੍ਹ ਨੂੰ ਜੇ ਕੋਈ ਵੀ ਕਬਾਇਲੀ ਲੋਕ ਕਿਸੇ ਨੂੰ ਤੰਗ ਕਰਨ ਅਤੇ ਲੋਕਾਂ ਨੂੰ ਦਿੱਕਤ ਨਾ ਹੋਵੇ ਪੁਲਿਸ ਸਟੇਸ਼ਨ ਤੱਕ ਅਪਰੋਚ ਕਰਨ ਦੇ ਲਈ। ਅਤੇ ਉਸ ਟਾਈਮ ਦੇ ਵਿੱਚ 1300 ਸਾਲ ਦੇ ਵਿੱਚ ਜਿੰਨੀ ਕੁ ਪੀਸ ਅਸਟੈਬਲਿਸ਼ ਹੋ ਸਕਦੀ ਸੀ ਹਰੀ ਸਿੰਘ ਨਲੂਏ ਨੇ ਉਸ ਏਰੀਆ ਦੇ ਵਿੱਚ ਕੀਤੀ। ਤਾਂ ਤੁਸੀਂ ਦੇਖ ਸਕਦੇ ਹੋ ਕਿ ਆਹ ਉਸ ਟਾਈਮ ਦੀਆਂ ਜਿਹੜੀਆਂ ਇਰੀਗੇਸ਼ਨ ਸਿਸਟਮ ਨੂੰ ਉਸਨੇ ਕਿ ਕਿਸ ਤਰ੍ਹਾਂ ਪਾਣੀ ਨੂੰ ਡਿਵਾਈਡ ਕਰਕੇ ਉਸਨੂੰ ਪਹਿਲਾਂ ਕਿਸੇ ਪੌਂਡ ਦੇ ਵਿੱਚ ਸਟੋਰ ਕਰਕੇ ਅਤੇ ਇਰੀਗੇਸ਼ਨ ਜਿਹੜੀ ਆ ਉਹਨੂੰ ਫਰਟਾਈਲ ਲੈਂਡ ਨੂੰ ਕਿਸ ਤਰ੍ਹਾਂ ਪਾਣੀ ਦੇ ਰੱਖ ਰਖਾਵ ਹੇਠ ਲਿਆਇਆ ਜਾਏ ਅਤੇ ਕਿਸ ਤਰ੍ਹਾਂ ਜਿਹੜਾ ਵਧੀਆ ਐਗਰੀਕਲਚਰ ਸਿਸਟਮ ਹੈ ਉਸਨੂੰ ਐਲੀਵੇਟ ਕੀਤਾ ਜਾਏ। ਸਾਰੀਆਂ ਜਿਹੜੀਆਂ ਕੋਸ਼ਿਸ਼ਾਂ ਨੇ ਹਰੀ ਸਿੰਘ ਨਲੂਆ ਨੇ ਕੀਤੀਆਂ ਅਤੇ ਉਸ ਟਾਈਮ ਦੇ ਜਿਹੜੇ ਰਿਕਾਰਡ ਨੇ ਉਹ ਤੋਂ ਸਭ ਨੂੰ ਇਹ ਸਪਸ਼ਟ ਹੋ ਜਾਂਦਾ ਕਿ ਉਸਦਾ ਜਿਹੜਾ ਰੈਵਨਿਊ ਆ ਉਹ ਬਹੁਤ ਬੂਸਟ ਕੀਤਾ ਸੀ ਜਦੋਂ ਹਰੀ ਸਿੰਘ ਨਲੂਆ ਨੇ ਉਸ ਟਾਈਮ ਦੇ ਉੱਤੇ ਆਪਣਾ ਰੂਲ ਅਸਟੈਬਲਿਸ਼ ਕੀਤਾ। ਅਤੇ ਐਜੂਕੇਸ਼ਨ ਸਿਸਟਮ ਦੇ ਵਿੱਚ ਵੀ ਉਸਨੇ ਜਿਹੜਾ ਬਹੁਤ ਆ ਉੱਥੇ ਅੱਜ ਵੀ ਕਹਿੰਦੇ ਨੇ ਜਿਹੜੀ ਆਮ ਜਿਹੜਾ ਇਹ ਹਰੀਪੁਰ ਦਾ ਖਾਸ ਕਰਕੇ ਜਿਹੜਾ ਇਲਾਕਾ ਇੱਥੇ ਜਿਹੜਾ ਲਿਟਰੇਸੀ ਰੇਟ ਆ ਪਾਕਿਸਤਾਨ ਦੇ ਜਿਹੜੇ ਉਸ ਸਰਾਊਂਡਿੰਗਸ ਏਰੀਆ ਨੇ ਉੱਥੇ ਅੱਜ ਵੀ ਜਿਹੜਾ ਹੈ ਲਿਟਰੇਸੀ ਰੇਟ ਆਮ ਸਰਾਊਂਡਿੰਗਸ ਏਰੀਆ ਨਾਲੋਂ ਅੱਜ ਵੀ ਜ਼ਿਆਦਾ ਹੈ। ਇਸ ਹਰੀ ਸਿੰਘ ਨਲੂਏ ਦਾ ਅੱਜ ਵੀ ਜਿਹੜਾ ਵਸਾਇਆ ਹੋਇਆ ਸ਼ਹਿਰ ਆ ਪਾਕਿਸਤਾਨ ਦੇ ਖੂਬਸੂਰਤ ਸ਼ਹਿਰਾਂ ਦੇ ਵਿੱਚ ਇੱਕ ਸ਼ਹਿਰ ਅੱਜ ਵੀ। ਅਤੇ ਉਸਨੂੰ ਕੁਦਰਤ ਦੇ ਨਾਲ ਬਹੁਤ ਜ਼ਿਆਦਾ ਪਿਆਰ ਸੀ। ਉਸਨੇ ਆਪਣੇ ਇਲਾਕੇ ਦੇ ਵਿੱਚ ਹਰੀਪੁਰ ਦੇ ਵਿੱਚ ਵੀ ਉਸਨੇ ਬਹੁਤ ਜਿਹੜੇ ਸੁੰਦਰ ਬਾਗ ਬਗੀਚੇ ਨੇ ਉਹ ਲਗਾਏ ਹੋਏ ਸੀ। ਅਤੇ ਇਹਨਾਂ ਬਾਗ ਬਗੀਚਿਆਂ ਦੇ ਵਿੱਚ ਉਸਨੇ ਕੇਵਲ ਅਤੇ ਕੇਵਲ ਜਿਹੜੇ ਖੂਬਸੂਰਤ ਡੈਕੋਰੇਟਿਵ ਜਿਹੜੇ ਫਲਾਵਰ ਪਲਾਂਟਸ ਹੁੰਦੇ ਨੇ ਉਹ ਨਹੀਂ ਬੀਜੇ, ਉਸ ਤੋਂ ਇਲਾਵਾ ਜਿਹੜੀਆਂ ਹਰਬਸ ਨੇ, ਇੱਕ ਬੋਟੈਨਿਕ ਗਾਰਡਨ ਜਿਹਨੂੰ ਅਸੀਂ ਕਹਿ ਲੈਂਦੇ ਹਾਂ, ਉਸ ਟਾਈਮ ਦੇ ਜਿਹੜੀਆਂ ਡਿਫਰੈਂਟ ਜਿਹੜੀਆਂ ਵਰਾਇਟੀਜ਼ ਹੁੰਦੀਆਂ ਸੀ ਉਹ ਵੀ ਲਿਆ ਕੇ ਆਪਣੇ ਬਾਗਾਂ ਦੇ ਵਿੱਚ ਲਗਾਈਆਂ ਜਾਂਦੀਆਂ ਨੇ। ਪੰਜਾਬ ਦੇ ਵਿੱਚ ਅੱਜ ਵੀ ਜਿਹੜਾ ਮਾਲਟਾ ਅੰਬ ਆ, ਮੈਂਗੋ ਜਿਹਨੂੰ ਕਹਿ ਰਹੇ ਨੇ, ਸਾਰੇ ਜਾਣਦੇ ਹੋਣਗੇ ਪੰਜਾਬ ਵਾਲੇ, ਸਭ ਤੋਂ ਪਹਿਲਾਂ ਇਹਦਾ ਜਿਹੜਾ ਬੂਟਾ ਲੱਗਾ ਸੀ ਉਹ ਹਰੀ ਸਿੰਘ ਦੇ ਬਾਗ ਦੇ ਵਿੱਚ ਲੱਗਾ ਸੀ ਗੁਜਰਾਂਵਾਲੇ ਦੇ ਬਾਗ ਦੇ ਵਿੱਚ। ਉਸ ਟਾਈਮ ਦੇ ਉੱਤੇ ਇੱਕ ਬੈਰਨ ਹਿਊਗਲ ਜਿਹੜਾ ਬ੍ਰਿਟਿਸ਼ ਆਰਮੀ ਆਫਿਸਰ ਸੀ ਉਸਨੇ ਤਕਰੀਬਨ ਪੂਰੇ ਇੰਡੀਆ ਦਾ ਚੱਕਰ ਲਗਾਇਆ ਸੀ। ਇੰਡੀਆ ਦਾ ਚੱਕਰ ਲਗਾਉਣ ਤੋਂ ਬਾਅਦ ਜੋ ਹਰੀ ਸਿੰਘ ਨਲੂਆ ਦੇ ਬਾਗ ਉਸਨੇ ਦੇਖੇ ਤਾਂ ਉਸ ਦੇ ਬਾਗ ਦੇਖ ਕੇ ਇੰਨਾ ਖੁਸ਼ ਹੋਇਆ, ਉਸਨੇ ਆਪਣੀ ਰਾਈਟਿੰਗ ਦੇ ਵਿੱਚ ਵੀ ਮੈਂਸ਼ਨ ਕੀਤਾ ਕਿ ਜੇ ਜਿਹੜੇ ਹਰੀ ਸਿੰਘ ਨਲੂਏ ਦੇ ਬਾਗ ਨੇ ਇਹ ਮੈਨੂੰ ਆਪਣੇ ਆਸਟਰੀਆ ਦੇ, ਕਿਉਂਕਿ ਜਿਹੜਾ ਬੈਰਨ ਹਿਊਗਲ ਸੀ ਉਹ ਆਪ ਵੀ ਬਾਗਬਾਨੀ ਨੂੰ ਬਹੁਤ ਪਿਆਰ ਕਰਦਾ ਸੀ, ਉਸਨੇ ਇੱਕ ਰਕੋਕੋ ਨਾਂ ਦਾ ਗਾਰਡਨ ਆਸਟਰੀਆ ਦੇ ਵਿੱਚ ਅਸਟੈਬਲਿਸ਼ ਕੀਤਾ ਸੀ। ਉਹ ਆਪਣੇ ਟਾਈਮ ਦਾ ਇੱਕ ਬਹੁਤ ਹੀ ਖੂਬਸੂਰਤ ਗਾਰਡਨ ਸੀ, ਕਹਿੰਦਾ ਇਹ ਜਿਹੜੇ ਹਰੀ ਸਿੰਘ ਦੇ ਬਾਗ ਨੇ ਇਹ ਮੈਨੂੰ ਆਪਣੇ ਜਿਹੜੇ ਆਸਟਰੀਆ ਦਾ ਰਕੋਕੋ ਗਾਰਡਨ ਆ ਉਸਦੀ ਯਾਦ ਦਿਵਾਉਂਦੇ ਨੇ। ਅਤੇ ਜਦੋਂ ਮੈਂ ਪੜ੍ਹ ਰਿਹਾ ਸੀ ਤਾਂ ਮੇਰੇ ਮਨ ਦੇ ਵਿੱਚ ਇੱਕ ਸਵਾਲ ਆਇਆ ਕਿ ਜਦੋਂ ਅਫਗਾਨਾਂ ਨੇ ਅਟੈਕ ਕੀਤਾ ਪੰਜਾਬ ਦੀ ਧਰਤੀ ਦੇ ਉੱਤੇ, ਜਾਂ ਜਦੋਂ ਇੰਡੀਆ ਨੂੰ ਆਪਣੇ ਅੰਡਰ ਉਹਨਾਂ ਨੇ ਰੂਲ ਕਰਨ ਦੇ ਲਈ ਹਮਲੇ ਸ਼ੁਰੂ ਕੀਤੇ, ਅਸੀਂ ਅਬਦਾਲੀ ਦੇ ਲੈਕਚਰ ਦੇ ਵਿੱਚ ਸ਼ੇਅਰ ਕੀਤਾ ਸੀ ਕਿ ਉਹਨਾਂ ਨੇ ਕੁਦਰਤ ਦੇ ਨਾਲ ਵੀ ਬਹੁਤ ਖਿਲਵਾੜ ਕੀਤਾ ਸੀ, ਕਿ ਉਹਨਾਂ ਨੇ ਇਕੱਲਾ ਲੋਕਾਂ ਨੂੰ ਨਹੀਂ ਲੁੱਟਿਆ, ਉਹਨਾਂ ਨੇ ਜਿਹੜੀ ਨੇਚਰ ਆ ਉਹਨੂੰ ਵੀ ਡਿਸਟਰੋਏ ਕੀਤਾ ਸੀ। ਤਾਂ ਕਰਕੇ ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਆਪਣਾ ਖਾਲਸਾਈ ਰਾਜ ਅਸਟੈਬਲਿਸ਼ ਕੀਤਾ ਸੀ ਅਤੇ ਉਸਨੇ ਇੱਕ ਆਰਡਰ ਕੀਤਾ ਸੀ ਕਿ ਲਾਹੌਰ ਤੋਂ ਕੋਈ 35-40 ਕਿਲੋਮੀਟਰ ਦੇ ਏਰੀਏ ਦੇ ਵਿੱਚ ਕੋਈ ਵੀ ਜਿਹੜਾ ਆ ਦਰਖਤ ਨਹੀਂ ਸੀ ਕੱਟ ਸਕਦਾ, ਇਹ ਸਖ਼ਤ ਆਰਡਰ ਹੁੰਦਾ ਸੀ। ਉਸਦਾ ਕਾਰਨ ਕੀ ਸੀ ਕਿ ਅਫਗਾਨਾਂ ਨੇ ਸੜਕਾਂ ਦੇ ਉੱਤੇ ਕੋਈ ਦਰਖਤ ਰਹਿਣ ਨਹੀਂ ਸੀ ਦਿੱਤਾ, ਉਹਨਾਂ ਨੇ ਇਕੱਲਾ ਲੋਕਾਂ ਨੂੰ ਨਹੀਂ ਮਾਰਿਆ ਰੁਕਿਆ, ਉਹਨਾਂ ਨੇ ਕੁਦਰਤ ਦੇ ਨਾਲ ਵੀ ਖਿਲਵਾੜ ਕੀਤਾ। ਪਰ ਸਰਦਾਰ ਹਰੀ ਸਿੰਘ ਨਲੂਆ ਨੇ ਤਕਰੀਬਨ ਅੰਮ੍ਰਿਤਸਰ ਦੇ ਵਿੱਚ, ਗੁਜਰਾਂਵਾਲਾਂ ਦੇ ਵਿੱਚ, ਹਰੀਪੁਰ ਦੇ ਵਿੱਚ, ਜਿੱਥੇ ਜਿੱਥੇ ਕਿਤੇ ਵੀ ਹੋ ਰਿਹਾ ਉਸਨੇ ਨੇਚਰ ਦੇ ਨਾਲ ਬਹੁਤ, ਗੁਰਬਾਣੀ ਦਾ ਵੀ ਫਰਮਾਣਾ, ਬਲਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਰੱਖਿਆ ਸੀ। ਪਰਮਾਤਮਾ ਅਤੇ ਕੁਦਰਤ ਨੂੰ ਕਦੇ ਵੀ ਸੈਪਰੇਟ ਨਹੀਂ ਦੇਖਦੀ, ਸਾਡੇ ਲਈ ਜਿਹੜਾ ਸਤਿਗੁਰ ਆ ਉਸ ਕੁਦਰਤ ਦੇ ਵਿੱਚ ਹੀ ਰਮਿਆ ਹੋਇਆ। ਅਤੇ ਨੈੱਟ ਦੇ ਉੱਤੋਂ ਮੈਂ ਜਿੰਨੀਆਂ ਕੁ ਉਹਨਾਂ ਦੀਆਂ ਪਿਕਚਰ ਲੱਭਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਉਹ ਇਕੱਲੇ ਸਿਪਾਹੀ ਨਹੀਂ ਸੀ ਹੈਗੇ, ਸ਼ੇਂਟ ਸੋਲਜਰ ਵੀ ਸਨ। ਸਵੇਰੇ ਉੱਠ ਕੇ ਕਹਿੰਦੇ ਬੰਦਗੀ ਵੀ ਕਰਦੇ ਸੀ, ਅੰਮ੍ਰਿਤ ਵੀ ਛਕਿਆ ਹੋਇਆ ਸੀ ਉਹਨਾਂ ਨੇ। ਬੰਦਗੀ ਦੇ ਨਾਲ ਰਿਲੇਟਡ ਉਹਨਾਂ ਦੀ ਕੋਈ ਵੀ ਪਿਕਚਰ ਮੈਨੂੰ ਨੈੱਟ ਦੇ ਉੱਤੋਂ ਅਵੇਲੇਬਲ ਨਹੀਂ ਹੈ। ਜਿੰਨੀਆਂ ਕਿ ਮਿਲਦੀਆਂ ਨੇ ਸਾਰਿਆਂ ਦੇ ਵਿੱਚ ਸਰਦਾਰ ਹਰੀ ਸਿੰਘ ਨਲੂਆ ਦੀਆਂ ਇੱਕ ਜਰਨੈਲ ਦੇ ਰੂਪ ਵਿੱਚ ਵਿਖਾਇਆ ਗਿਆ, ਫਿਰ ਜਿਹੜੀ ਉਹਨਾਂ ਦੀ ਡਿਸੈਂਡੈਂਟ ਹੈ ਇੱਕ ਵਨੀਤ ਨਲਵਾ, ਜਿਹਨੇ ਬਹੁਤ ਅੱਛੀ ਰਿਸਰਚ ਕੀਤੀ ਆ ਉਹਨਾਂ ਦੇ ਉੱਤੇ। ਤੁਸੀਂ ਉਹ ਬੁੱਕ ਮੈਂ ਤੁਹਾਨੂੰ ਸੁਜੈਸਟ ਕਰਾਂਗਾ ਜ਼ਰੂਰ ਪੜ੍ਹਿਓ ਜੇ ਤੁਸੀਂ ਡੈਪਥ ਦੇ ਵਿੱਚ ਹਰੀ ਸਿੰਘ ਨਲੂਆ ਬਾਰੇ ਜਾਣਨਾ ਹੈ। ਉਸ ਕਿਤਾਬ ਦੇ ਵਿੱਚੋਂ ਮੈਨੂੰ ਜਿਹੜੀ ਆ ਪਿਕਚਰ ਮਿਲੀ ਸੀ, ਫਿਰ ਮੈਂ ਲੈ ਕੇ, ਤੁਸੀਂ ਦੇਖ ਸਕਦੇ ਹੋ ਕਿ ਇਹ ਰੋਜ਼ਰੀ ਫੜੀ ਹੋਈ ਹੈ, ਮਾਲਾ ਹੈ, ਹਰੀ ਸਿੰਘ ਨਲੂਆ ਜਿਹੜਾ ਹੈ ਨਾਮ ਚੱਪਦਾ ਵਿਖਾਇਆ ਜਾ ਰਿਹਾ ਹੈ, ਕਿਉਂਕਿ ਗੁਰਬਾਣੀ ਦੇ ਵਿੱਚ ਇਕੱਲੇ ਯੋਧੇ ਨੂੰ ਸਵੀਕਾਰ ਨਹੀਂ ਕੀਤਾ ਗਿਆ, ਯੋਧਾ ਬਣਨ ਦੇ ਲਈ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਅੰਦਰ ਜਿਹੜੇ ਵਿਕਾਰ ਨੇ ਉਹਨਾਂ ਦੇ ਨਾਲ ਲੜਨਾ ਪਏ।
ਅੱਜ ਅਸੀਂ ਸਾਰੇ ਜਾਣਦੇ ਹਾਂ ਕਿ ਪਾਕਿਸਤਾਨ ਦੇ ਵਿੱਚ ਸਾਡੇ ਜਿਹੜੇ ਗੁਰੂ ਧਾਮ ਨੇ ਗੁਰਦੁਆਰੇ ਨੇ ਉਹਨਾਂ ਦੇ ਵਿੱਚ ਪੰਜਾ ਸਾਹਿਬ ਇੱਕ ਬਹੁਤ ਅਹਿਮ ਗੁਰਦੁਆਰਾ ਜਿੱਥੇ ਗੁਰੂ ਨਾਨਕ ਪਾਤਸ਼ਾਹ ਦੀ ਜਿਹੜਾ ਬਲੀ ਕੰਧਾਰੀ ਆ ਉਹਦੇ ਨਾਲ ਡਾਇਲੋਗ ਹੁੰਦਾ ਉੱਥੇ ਜਿਹੜਾ ਗੁਰਦੁਆਰਾ ਪੰਜਾ ਸਾਹਿਬ ਆ ਉਹ ਸਰਦਾਰ ਹਰੀ ਸਿੰਘ ਨਲਵਾ ਨੇ ਪਹਿਲੀ ਵਾਰੀ ਉਸਦੇ ਨਿਰਮਾਣ ਕਰਵਾਇਆ ਸੀ ਆਪਣੇ ਰਾਜ ਦੇ ਵਿੱਚ ਆਹ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਪੰਜਾ ਸਾਹਿਬ ਦੀ ਜਿਹੜੀ ਤਸਵੀਰ ਆ ਅਕਾਲ ਤਖਤ ਸਾਹਿਬ ਦੀ ਜਿਹੜੀ ਸਥਾਪਨਾ ਸੀ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਕਰਵਾਈ ਬਾਅਦ ਵਿੱਚ ਮਿਸਲਾਂ ਦੇ ਰਾਜ ਦੇ ਵਿੱਚ ਇਹਦੀਆਂ ਜਿਹੜੀਆਂ ਬਿਲਡਿੰਗ ਸੀ ਪਹਿਲਾਂ ਸਿਰਫ ਅਤੇ ਸਿਰਫ ਤਖਤ ਹੁੰਦਾ ਸੀ 18ਵੀਂ ਸਦੀ ਦੇ ਵਿੱਚ ਜਦੋਂ ਮਿਸਲਾਂ ਦਾ ਰੂਲ ਅਸਟੈਬਲਿਸ਼ ਹੋਇਆ ਅਤੇ ਉਹਨਾਂ ਨੇ ਇਹਨਾਂ ਬਿਲਡਿੰਗਾਂ ਦਾ ਨਿਰਮਾਣ ਕਰਾਇਆ ਅਤੇ ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਨੇ ਇਸ ਦੇ ਉੱਪਰ ਬਿਲਡਿੰਗਾਂ ਪੂਰੀਆਂ ਸਾਜੀਆਂ ਅਤੇ ਜਿਹੜੀ ਸੋਨੇ ਦੀ ਸੇਵਾ ਕਰਵਾਈ ਗਈ ਗੁੰਬਦ ਦੇ ਉੱਤੇ ਉਹ ਸਰਦਾਰ ਹਰੀ ਸਿੰਘ ਨਲੂਆ ਜੀ ਦੁਆਰਾ ਕਰਵਾਈ ਗਈ ਸੀ ਅਤੇ ਅੱਜ ਵੀ ਅਸੀਂ ਦੇਖਦੇ ਹਾਂ ਕਿ ਜਦੋਂ ਸਵੇਰੇ ਅੰਮ੍ਰਿਤ ਵੇਲੇ ਅਤੇ ਸ਼ਾਮ ਨੂੰ ਸੁੱਖ ਆਸਣ ਵੇਲੇ ਜਦੋਂ ਅਕਾਲ ਤਖਤ ਸਾਹਿਬ ਤੋਂ ਇੱਕ ਪਾਲਕੀ ਦੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਸਰੂਪ ਹੈ ਲਿਜਾਇਆ ਜਾਂਦਾ ਆ ਮੌਜੂਦਾ ਜਿਹੜੀ ਪਾਲਕੀ ਆ ਉਹ ਹਰੀ ਸਿੰਘ ਨਲੂਏ ਦੁਆਲੀ ਨਹੀਂ ਹੈਗੀ ਬਟ ਸਭ ਤੋਂ ਪਹਿਲਾਂ ਜਿਹੜੀ ਗੋਲਡਨ ਦੀ ਪਾਲਕੀ ਸੀ ਉੱਥੇ ਉਹ ਹਰੀ ਸਿੰਘ ਨਲੂਏ ਦੁਆਰਾ ਅਕਾਲ ਤਖਤ ਸਾਹਿਬ ਨੂੰ ਭੇਟ ਕੀਤੀ ਗਈ ਸੀ ਮਹਾਰਾਜਾ ਮਹਾਰਾਜ ਦੀ ਜਿਹੜੀ ਸਰੂਪ ਆ ਉਸਨੂੰ ਸੁੱਖ ਆਸਣ 'ਤੇ ਪ੍ਰਕਾਸ਼ ਕਰਨ ਲਈ ਅਤੇ ਉਸ ਤੋਂ ਇਲਾਵਾ ਉਸਦੇ ਜਿਹੜੀਆਂ ਮਸਜਿਦਾਂ ਦਾ ਵੀ ਕਿਉਂਕਿ ਉਸਨੂੰ ਕਈਆਂ ਨੇ ਐਂਟੀ ਇਸਲਾਮਿਕ ਜਿਹੜਾ ਆ ਉਸਦੀ ਇਮੇਜ ਨੂੰ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਬਟ ਇਸ ਤਰ੍ਹਾਂ ਦਾ ਬਿਲਕੁਲ ਨਹੀਂ ਸੀ ਹੈਗਾ ਉਹ ਇਸਲਾਮ ਦੇ ਖਿਲਾਫ ਨਹੀਂ ਹੈਗਾ ਅਤੇ ਉਹ ਜਿਹੜੇ ਕਰੂਅਲ ਅਫਗਾਨ ਸੀ ਜਿਹੜੇ ਈਵਨ ਕਿ ਆਪਣੇ ਲੋਕਾਂ ਦੇ ਉੱਤੇ ਅੱਤਿਆਚਾਰ ਕਰਦੇ ਸੀ ਉਹਨਾਂ ਦੇ ਅਗੇਂਸਟ ਸੀ ਉਸਨੇ ਆਪਣੇ ਜੀਵਨ ਦੇ ਵਿੱਚ ਕਈ ਮੋਸਕ ਜਿਹੜੀਆਂ ਨੇ ਉਹਨਾਂ ਦਾ ਵੀ ਨਿਰਮਾਣ ਕਰਵਾਇਆ ਅੱਜ ਵੀ ਹਰੀਪੁਰ ਦੇ ਵਿੱਚ ਜਿਹੜਾ ਆ ਜਿੱਥੇ ਉਹ ਹਰੀ ਸਿੰਘ ਨਲੂਆ ਨੇ ਆਪਣਾ ਟਾਊਨ ਅਸਟੈਬਲਿਸ਼ ਕੀਤਾ ਸੀ ਆਹ ਜਿਹੜੇ ਮੰਦਰ ਨੇ ਅੱਜ ਵੀ ਉੱਥੇ ਅਸਟੈਬਲਿਸ਼ ਨੇ ਆਹ ਜਿਹੜੀ ਉੱਥੋਂ ਦੀ ਕਿਸੇ ਮੰਦਰ ਦੀ ਫੋਟੋ ਹੈ ਅਤੇ ਮੁਕਤਸਰ ਦੇ ਵਿੱਚ ਜਿੱਥੇ 40 ਮੁਕਤਿਆਂ ਨੂੰ ਗੁਰੂ ਪਾਤਸ਼ਾਹ ਨੇ ਖਿਦਰਾਣੇ ਦੀ ਢਾਬ ਦੇ ਉੱਤੇ ਜਿਹੜੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਮੁਗਲਾਂ ਦੇ ਨਾਲ ਲੜਾਈ ਹੋਈ ਸੀ ਅਤੇ 40 ਮੁਕਤੇ ਜਿਸ ਜੰਗ ਦੇ ਵਿੱਚ ਸ਼ਹੀਦ ਹੋਏ ਸਨ ਸਾਰੇ ਤੁਸੀਂ ਜਾਣਦੇ ਹੋਵੋਗੇ ਉਸ ਮੁਕਤਸਰ ਦਾ ਜਿਹੜਾ ਸਰੋਵਰ ਦਾ ਨਿਰਮਾਣ ਆ ਉਹ ਵੀ ਸਰਦਾਰ ਹਰੀ ਸਿੰਘ ਨਲੂਏ ਦੁਆਰਾ ਕਰਵਾਇਆ ਗਿਆ ਸੀ ਮੈਂ ਤੁਹਾਨੂੰ ਸਿਰਫ 4-5 ਇਗਜ਼ੈਂਪਲ ਦਿੱਤੀਆਂ ਨੇ ਬਾਕੀ ਜੇ ਤੁਸੀਂ ਡਿਟੇਲ ਦੇ ਵਿੱਚ ਪੜ੍ਹਨਾ ਚਾਹੋਗੇ ਤਾਂ ਤੁਹਾਨੂੰ ਕਿਤਾਬ ਦੇ ਵਿੱਚ ਸਾਰਾ ਕੁਛ ਮਿਲ ਜਾਏਗਾ ਹਰੀ ਸਿੰਘ ਨਲੂਏ ਦੀ ਪਰਸਨੈਲਿਟੀ ਨੂੰ ਉਸਦੀ ਇਮੇਜ ਨੂੰ ਸਮਝਣ ਦੇ ਲਈ ਮੈਂ ਤੁਹਾਡੇ ਨਾਲ ਸਿਰਫ ਦੋ ਕਹਾਣੀਆਂ ਸ਼ੇਅਰ ਕਰਾਂਗਾ ਜਿਸ ਤੋਂ ਅਸੀਂ ਜੱਜ ਕਰ ਸਕਦੇ ਹਾਂ ਕਿ ਉਹਨਾਂ ਦੀ ਜਿਹੜੀ ਬਹਾਦਰੀ ਆ ਉਹ ਕਿਸ ਤਰ੍ਹਾਂ ਦੀ ਸੀ ਇਹ ਨਹੀਂ ਕਿ ਉਹਨਾਂ ਦੇ ਨਾਲ ਰਿਲੇਟਡ ਸਿਰਫ ਦੋ ਹੀ ਕਹਾਣੀਆਂ ਨੇ ਬਹੁਤ ਸਾਰੀਆਂ ਕਹਾਣੀਆਂ ਉਹਨਾਂ ਦੇ ਨਾਲ ਜੁੜੀਆਂ ਹੋਈਆਂ ਨੇ ਪਹਿਲੀ ਕਹਾਣੀ ਹੈ ਇੱਕ ਪਠਾਨ ਦੀ ਜਦੋਂ ਹਰੀ ਸਿੰਘ ਨਲੂਆ ਪਿਸ਼ਾਵਰ ਦੇ ਇਲਾਕੇ ਦੇ ਵਿੱਚ ਕਹਿੰਦੇ ਇੱਕ ਦਫ਼ਾ ਉੱਥੇ ਟਹਿਲ ਰਹੇ ਸਨ ਅਤੇ ਇੱਕ ਪਠਾਨ ਨੇ ਆ ਕੇ ਪੁੱਛਿਆ ਕਹਿੰਦਾ ਤੈਨੂੰ ਡਰ ਨਹੀਂ ਲੱਗ ਗਿਆ ਤੂੰ ਪਠਾਣਾ ਦੇ ਇੰਨੇ ਖੌਫਨਾਕ ਇਲਾਕੇ ਵਿੱਚ ਇਕੱਲਾ ਹੀ ਘੁੰਮ ਰਿਹਾ ਹੈ ਅਤੇ ਹਰੀ ਸਿੰਘ ਨਲੂਏ ਨੇ ਜਵਾਬ ਦਿੱਤਾ ਕਿ ਜਿਸ ਦਾ ਰਾਖਾ ਕਲਗੀਆਂ ਵਾਲਾ ਪਾਤਸ਼ਾਹ ਹੋਵੇ ਜਿਸ ਦਾ ਰਾਖਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਹੋਵੇ ਉਸਨੂੰ ਕਿਸੇ ਕੋਲ ਡਰਨ ਦੀ ਲੋੜ ਨਹੀਂ ਹੁੰਦੀ ਪਠਾਨ ਕਹਿੰਦੇ ਅੱਗੋਂ ਹੱਸ ਪਿਆ ਕਹਿੰਦਾ ਤੂੰ ਆਪਣੇ ਕਿਲਿਆਂ ਦੇ ਲਾਗੇ ਘੁੰਮ ਰਿਹਾ ਆਪਣੇ ਇਲਾਕੇ ਦੇ ਵਿੱਚ ਜਿਹੜੇ ਤੇਰੇ ਕਿਲੇ ਬਣੇ ਨੇ ਉਹਨਾਂ ਦੇ ਲਾਗੇ ਜਾ ਕੇ ਘੁੰਮ ਰਿਹਾ ਤਾਂ ਕਰਕੇ ਜਿਹੜੀਆਂ ਸ਼ੇਖੀਆਂ ਤੂੰ ਮਾਰ ਰਿਹਾ ਜੇ ਤੈਨੂੰ ਵਾਕਈ ਆਪਣੇ ਗੁਰੂ 'ਤੇ ਇੰਨਾ ਯਕੀਨ ਆ ਤੂੰ ਮੇਰੇ ਇਲਾਕੇ ਦੇ ਵਿੱਚ ਜਾ ਕੇ ਮੇਰੇ ਨਾਲ ਲੜ ਕੇ ਵਿਖਾ ਪਠਾਨ ਨੂੰ ਇਹ ਨਹੀਂ ਸੀ ਪਤਾ ਕਿ ਜਿਸ ਦੇ ਨਾਲ ਉਹ ਗੱਲ ਕਰ ਰਿਹਾ ਆ ਉਹ ਹਰੀ ਸਿੰਘ ਨਲੂਆ ਹੈ ਅਤੇ ਕਹਿੰਦੇ ਹਰੀ ਸਿੰਘ ਨਲੂਆ ਨੇ ਉਸੇ ਵੇਲੇ ਆਪਣੇ ਘੋੜੇ ਦੀ ਅੱਡੀ ਨੂੰ ਘੋੜੇ ਨੂੰ ਅੱਡੀ ਲਾਈ ਅਤੇ ਪਠਾਨ ਨੂੰ ਕਿਹਾ ਚੱਲ ਅਸੀਂ ਤੇਰੇ ਇਲਾਕੇ ਦੇ ਵਿੱਚ ਤੇਰੇ ਪਿੰਡ ਦੇ ਵਿੱਚ ਜਾ ਕੇ ਲੜਦੇ ਹਾਂ ਜਾ ਕੇ ਉੱਥੇ ਲੜਾਈ ਸ਼ੁਰੂ ਹੁੰਦੀ ਪਠਾਨ ਨੂੰ ਪਹਿਲਾਂ ਕਹਿੰਦਾ ਤੂੰ ਵਾਰ ਕਰ ਪਠਾਨ ਨੂੰ ਇਹ ਨਹੀਂ ਸੀ ਪਤਾ ਜਿਹਨਾਂ ਨਾਲ ਲੜ ਰਿਹਾ ਉਹ ਸ਼ੇਰਾਂ ਦੇ ਸ਼ਿਕਾਰ ਕਰਨੇ ਜਾਣਦਾ ਆ ਉਹ ਕਿਸੇ ਬੰਦੇ ਨੂੰ ਮਾਰਨਾ ਉਹਦੇ ਲਈ ਬੜੀ ਛੋਟੀ ਜਿਹੀ ਗੱਲ ਆ ਪਹਿਲਾਂ 2-3 ਵਾਰ ਜਿਹੜੇ ਨੇ ਪਠਾਨ ਨੇ ਹਰੀ ਸਿੰਘ ਨਲੂਏ 'ਤੇ ਕੀਤੇ ਪਰ ਸਾਰੇ ਮਿਸ ਹੋ ਗਏ ਹਰੀ ਸਿੰਘ ਨਲੂਏ ਨੇ ਕਹਿੰਦੇ ਇੱਕੋ ਵਾਰ ਹੀ ਕੀਤਾ ਅਤੇ ਉਹਦੀ ਕਿਰਪਾਨ ਜਿਹੜੀ ਆ ਪਠਾਨ ਦਾ ਸੀਨਾ ਚੀਰਦੀ ਹੋਈ ਉਹਦੇ ਬਾਡੀ ਦੇ ਵਿੱਚੋਂ ਲੰਘ ਗਈ ਕਹਿੰਦੇ ਜਦੋਂ ਉਹ ਕਿਰਪਾਨ ਲੰਘੀ ਤਾਂ ਉਸਨੇ ਉਸੇ ਵੇਲੇ ਥੱਲੇ ਪੈਰਾਂ ਭਾਰ ਹੋ ਕੇ ਉਸ ਪਠਾਨ ਨੂੰ ਆਪਣੇ ਗੋਦੀ ਦੇ ਵਿੱਚ ਲੈ ਰਿਹਾ ਆਪਣੀ ਲੈਪ ਦੇ ਵਿੱਚ ਲੈ ਰਿਹਾ ਅਤੇ ਉਹ ਪਠਾਨ ਕਹਿੰਦੇ ਸਹਿਕਦਾ ਹੋਇਆ ਬੜਾ ਹੈਰਾਨ ਹੋਇਆ ਕਿ ਵਾਪਰਿਆ ਕੀ ਕਹਿੰਦਾ ਇਹ ਪਹਿਲਾਂ ਤੂੰ ਮੈਨੂੰ ਮਾਰਤਾ ਅਤੇ ਹੁਣ ਤੂੰ ਕਹਿੰਦਾ ਮੈਨੂੰ ਆਪਣੀ ਗੋਦੀ ਦੇ ਵਿੱਚ ਲੈ ਕੇ ਆਪਣੀ ਦਸਤਾਰ ਦੇ ਨਾਲ ਮੇਰੇ ਜਿਹੜੇ ਜ਼ਖਮ ਨੇ ਉਹਨਾਂ ਨੂੰ ਸੀਨ ਦੀ ਕੋਸ਼ਿਸ਼ ਕਰ ਰਿਹਾ ਕਹਿੰਦਾ ਜਦੋਂ ਤੂੰ ਪਹਿਲਾਂ ਮੈਨੂੰ ਲਲਕਾਰਿਆ ਸੀ ਉਸ ਲਲਕਾਰ ਦੇ ਵਿੱਚ ਇੱਕ ਗੁਰੂ ਦਾ ਸਿੱਖ ਇੱਕ ਯੋਧਾ ਤੇਰੇ ਨਾਲ ਲੜ ਰਿਹਾ ਸੀ ਉਦੋਂ ਮੈਂ ਆਪਣੀ ਇੱਕ ਜਰਨੈਲ ਦੀ ਭੂਮਿਕਾ ਨਿਭਾਈ ਸੀ ਬਟ ਹੁਣ ਗੁਰੂ ਨਾਨਕ ਪਾਤਸ਼ਾਹ ਦਾ ਸਿੱਖ ਹੋਣ ਦੇ ਨਾਤੇ ਮੇਰਾ ਫਰਜ਼ ਬਣਦਾ ਕਿ ਮੈਂ ਤੇਰੇ ਜਿਹੜੇ ਮਰਹਾਂ 'ਤੇ ਪੱਟੀ ਲਗਾਵਾਂ ਅਤੇ ਉਸ ਤੋਂ ਬਾਅਦ ਉਹ ਜਿਹੜਾ ਪਠਾਣ ਆ ਉਹ ਮਾਰਿਆ ਜਾਂਦਾ ਅਤੇ ਹਰੀ ਸਿੰਘ ਨਲੂਆ ਉਸ ਪਿੰਡ ਵਿੱਚੋਂ ਵਾਪਸ ਆ ਜਾਂਦਾ ਜਦੋਂ ਬਾਅਦ ਵਿੱਚ ਉਹਨਾਂ ਨੂੰ ਪਤਾ ਲੱਗਦਾ ਕਿ ਉਹ ਜਿਹੜਾ ਬੰਦਾ ਸੀ ਉਹ ਜਰਨੈਲ ਹਰੀ ਸਿੰਘ ਨਲੂਆ ਸੀ ਕਹਿੰਦੇ ਪਠਾਨ ਬਹੁਤ ਪਛਤਾਉਂਦੇ ਹੁਣ ਉੱਥੋਂ ਇੱਕ ਗੱਲ ਸਾਬਤ ਹੁੰਦੀ ਹੈ ਕਿ ਉਸਨੂੰ ਆਪਣੀ ਬਹਾਦਰੀ 'ਤੇ ਕੋਈ ਹੰਕਾਰ ਨਹੀਂ ਹੈਗਾ ਉਹ ਆਪਣੀ ਬਹਾਦਰੀ ਦੇ ਪਿੱਛੇ ਕਲਗੀਆਂ ਵਾਲੇ ਪਾਤਸ਼ਾਹ ਦਾ ਹੱਥ ਸਮਝਦਾ ਆ ਉਹ ਆਪਣੀ ਬਹਾਦਰੀ ਲਈ ਇਹ ਨਹੀਂ ਕਹਿੰਦਾ ਕਿ ਮੈਂ ਦਲੇਰ ਹਾਂ ਉਸਦੇ ਮਨ ਦੇ ਵਿੱਚ ਇੱਕ ਜਜ਼ਬਾ ਆ ਮੇਰੀ ਰੱਖਿਆ ਕੌਣ ਕਰ ਰਹੇ ਨੇ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਅਤੇ ਦੂਸਰੀ ਉਹਨਾਂ ਦੇ ਕਰੈਕਟਰ ਦੇ ਨਾਲ ਜਿਹੜੀ ਇੱਕ ਬੜੀ ਇੰਪੋਰਟੈਂਟ ਸਾਖੀ ਤੁਸੀਂ ਸੁਣੀ ਹੋਏਗੀ
बेगम बानो की। एक दफा एक बड़ी खूबसूरत जिहड़ी पठान लड़की सी, कोई उस टाइम ते उहदी उम्र जिहड़ी सी 28-29 साल सी, उह हरी सिंह नलूवा नूं मिलन लई आउंदी है। आके उसनूं गुजारिश करदी है कि अज ना मैं तुहाडे दर तों कुछ मंगण आई हाँ, ते मैनूं एक गल दा विश्वास आ, मैं जो गुरु नानक पातशाह दे सिखां बारे सुणिया है कि कोई भी इत्थे आके खाली हथ वापस नहीं मुड़ता। हरी सिंह नलूवा ने कहा हाँ बिल्कुल तुहाडी गल जिहड़ी आ उह दुरुस्त है, गुरु नानक पातशाह दे घरों उन्हां दे सिखां दे घरों जिहड़ा भी कोई फरियाद लैके आए उहदी फरियाद हमेशा पूरी होंदी है। वह कहती है अगो पठान लड़की ने अगो सवाल किया कि मैनू एक पुत्र चाहिए है। कहते कोई नहीं, असं गुरु पातशाह अगर अरदास करांगे तुहानू पुत्र दी दात बख्शी। कहती मैनू पुत्र तो चाहिए पर तुहाडे कोलों पुत्र चाहिए है। तो हरी सिंह नलूवा कहते बेटे मैं तो हूँ जिहड़ा आ वह विआहिया होया, इसलिए मैं तुहाडे नाल जो तुहाडी मंग है पूरी नहीं कर सकता। तो उस औरत ने अगों मिणा मारिया, फिर तुसीं जिहड़े जवाब दिता सी मैनू कि गुरु नानक पातशाह दे दर तों कोई भी जिहड़ा आ इंसान वापस नहीं जाता, वह अज तों बाद किसी नाल वादा ना करना इस तरह का, तुहाडी जिहड़ी कही हुई गल आ झूठी हो रही है। वह कहिंदे ने गुरु नानक पातशाह दे वाक जिहड़े कदी झूठे नहीं हो सकते, तैनू एक पुत्र चाहिए, मेरे कोलों पुत्र चाहता, मैं ही तेरा पुत्र बनता है। कहिंदे उस टाइम के उत्ते एक फुलकारी मंगा के उस औरत दे सिर दे उत्ते पाई गई, तो हरी सिंह नलूवा उसकी गोद दे विच पै के कहा अज तो बाद तू मेरी माँ होएगी तो मैं तेरा पुत्र होवां। तो इतिहास में आता कि उस तो बाद हरी सिंह नलूवा ने हमेशा उस बेगम नूं माता कह के संबोधन किया, तो उस औरत ने भी हमेशा हरी सिंह नलूवा को अपना पुत्र कह के संबोधन किया, भावें हरी सिंह नलूवा उम्र के उस तो बहुत वड्डा सी। इन्हां कहानियों के पिछे जिहड़ा सच छुपया होया ये छुपया होया कि एक तो वह किरदार का बहुत उच्चा सुचा सी, कि दूसरा उसनू गुरु गोबिंद सिंह पातशाह ते बहुत ज़्यादा सिदक विश्वास सी। हरी सिंह नलूवा इतिहास के कला नलूवा टाइटल नहीं मिले, नलूवा टाइटल बारे असं आम जानते हैं कि एक शेर का शिकार करने के करके जिहड़ा आ उन्होंने नलवे का जिहड़ा खिताब मिलिया सी, क्योंकि जिहड़ा नल राजा सी हिंदुस्तान की हिस्टरी के नल माधव का जिहड़ा किस्सा आता है उस राजे तो, वह जिहड़ा राजा सी वह शेर का शिकार करने के बहुत एक्सपर्ट सी। इस करके जिहड़ा भी उस नल राजे दे उत्तों जिहड़ा भी कोई इंसान शेर नूं आसानी नाल मार सकता सी उसनों वह खिताब मिलिया। तो हरी सिंह नलूवे नूं जिहड़ा नलवा कहिंदे ने उसका अर्थ पिछे यही छुपया होया कि जिहड़ा शेर नूं बड़ी आसानी दे नाल मार सकता। इतिहास के कृपाना के नाल बंदूकों के नाल बड़िया ने शेर मारे हो, पर अपने हत्थों के नाल तुसीं इस पिक्चर से वेख सकते हो कोई कृपान नहीं यूज़ की जा रही, शेर नूं उसके जबाड़िया तो फड़ के मारना यह सिर्फ तो सिर्फ हरी सिंह नलूवे ने मारिया से अपनी जवानी के। अंग्रेज़ों ने भी इस रेफरेंस मौजूद अपन बुक्स के लिखे ने कि उस जरनैल ने अपने घर शेर भी पालतू रखे होंगे। एक ये टाइटल से उस तो बाद उसनों एक टाइटल मिलया बंदी छोड़ता। बंदी छोड़ असं जानते हैं गुरु हरगोबिंद पातशाह असी याद करते हैं जो उन्होंने ग्वालियर के किले के 52 राजे जोड़े छुड़वाए थे। मैं गुरु पातशाह उन्होंने कोई कंपैरिजन नहीं कर रहा, पर जो बंदी छोड़ता असी लिटरल मीनिंग देखना हो जिहड़ा किसी नूं किसी कैद तो रिहा करवाए, बंदी छोड़ने का लिटरल मीनिंग होता है। तो अफगाना के एक एरिए खालसाई सेना ने अपना एक किला जिहड़ा एसटैबलिश किया होया सी। एक दफा जो वाकया वापरिया उत्थे मैं तुहाडे नाल सांझा कर रहा, उस किले के जेडे खालसाई फौज सी उस उपर अफगाना ने हमला कर दिता, जिन्हें फौजी से सारे मार दिते। मारन तो बाद उस इलाके लुटिया, तो उस इलाके जिहड़ियां भी बहु बेटियां सन उन्होंने जबरी चुक के लै गए, तो उस इलाके लै गए जिथे खालसाई राज नहीं सी हैगा अफगानिस्तान के एरिए जिथे उन्होंने अपना रूल सी, उत्थे जाके उन्होंने जबरदस्ती उन्होंने निकाह कराए। हरी सिंह नलूवा ने फिर दोबारा उस एरिए अटैक किया, वो अफगान तो नहीं मिले, बट बदले के उन्हें की किया उन्होंने औरतों को छुड़ाने के लिए उन्होंने अफगाना के बच्चे तो उन्होंने बीवियां अपने नाल उतों लैके हरिपुर रख लिया। तकरीबन कहते 1000 के करीब उन्हें बच्चे तो जो बेगमां से कैद में कर लिया। फिर जो वह छुड़ाने की गल करे तो उन्होंने सामने एक सवाल रखा गया, जे तुम वह जड़े कैदी इतों लैके गए जो उन्होंने छोड़ोगे तो असं ताले वाले छड़ देंगे। इस तरीके के नाल उस हरी सिंह नलूवे ने उन्होंने एक्सचेंज जी अभी इंडिया के पाकिस्तान के चलती रही है। इस तरह की ऑफर उस तो बाद हरी सिंह नलूवे को एक बंदी छोड़ के नाम के नाल भी इतिहास के विच याद किया जाता है। तो हरी सिंह ने जो कसूर ते जित प्राप्त की, तो कसूर के लोगों ने उसनों हरी सिंह कसूरिया का टाइटल भी दिता। तो अज मॉडर्न टाइम के असी सारे लोग चैंपियन ऑफ द खालसा कह के उन्होंने याद करते हैं। जी उन्हों की डिसेंडेंट ने बुक लिखी सी बलजीत नलूवा ने, वह टाइटल भी यह हरी सिंह नलूवा द चैंपियन ऑफ द खालसा। कहने तो भाव कि डिफरेंट डिफरेंट टाइटल जोड़े ने इस सरदार को हिस्टरी के लिए मिले।
ਹੁਣ ਜਿਹੜੀ ਸਭ ਤੋਂ ਉਹਨਾਂ ਦੀ ਜ਼ਿੰਦਗੀ ਦੀ ਲਾਸਟ ਬੈਟਲ ਸੀ ਦਾ ਬੈਟਲ ਆਫ ਚੰਗਾ ਤੁਹਾਡੇ ਨਾਲ ਉਹਦੇ ਬਾਰੇ ਮੈਂ ਥੋੜ੍ਹੀ ਡਿਸਕਸ ਕਰਾਂਗਾ ਠੀਕ ਹੈ ਜੀ ਸਭ ਤੋਂ ਪਹਿਲਾਂ ਤੁਸੀਂ ਦੇਖ ਲਓ ਕਿ ਇਹ ਖੈਬਰ ਪਾਸ ਦੀ ਇੱਕ ਜਿਹੜੀ ਆ ਸੈਟੇਲਾਈਟ ਵਿਊ ਹੈ ਜੀ ਠੀਕ ਹੈ ਇੰਡੀਆ 'ਚ ਆਉਣ ਲਈ ਜਿਹੜੇ ਚਾਰ ਜਿਹੜੇ ਪਾਸ ਨੇ ਉਹ ਬੜੇ ਇੰਪੋਰਟੈਂਟ ਸੀ ਉਹਨਾਂ ਵਿੱਚੋਂ ਖੈਬਰ ਪਾਸ ਸਭ ਤੋਂ ਜਿਹੜਾ ਇੰਪੋਰਟੈਂਟ ਉਹ ਪਾਸ ਸੀ ਸਾਰਾ ਪਿਸ਼ਾਵਰ ਤੱਕ ਜਿਹੜਾ ਆ ਹਰੀ ਸਿੰਘ ਨਲੂਏ ਦਾ ਜਿਹੜਾ ਇੱਥੇ ਕਿਲਾ ਸੀ ਪਿਸ਼ਾਵਰ ਤੋਂ ਖੈਬਰ ਜਿਹੜੀ 16 ਕਿਲੋਮੀਟਰ ਦੀ ਡਿਸਟੈਂਸ 'ਤੇ ਆ ਇੱਥੋਂ ਤੱਕ ਦਾ ਜਿਹੜਾ ਇਲਾਕਾ ਆ ਉਹ ਖਾਲਸਾਈ ਫੌਜ ਦੇ ਹਿੱਸੇ ਆ ਚੁੱਕਾ ਸੀ ਇਸ ਤੋਂ ਬਾਅਦ ਅੱਗੇ ਜਿਹੜਾ ਜਲਾਲਾਬਾਦ ਆ ਕਾਬੁਲ ਆ ਇੱਥੇ ਜਿਹੜੀ ਆ ਉਹ ਥੋੜ੍ਹੀ ਉਹਨਾਂ ਦਿਨਾਂ ਦੇ ਵਿੱਚ ਜਦੋਂ ਇਹ ਜੰਗ ਹੁੰਦੀ ਆ ਪਲੈਨਿੰਗ ਚੱਲ ਰਹੀ ਸੀ ਉੱਥੇ ਅਟੈਕ ਕਰਨ ਅਤੇ ਇਸ ਟਾਈਮ ਦੇ ਦੌਰਾਨ ਜਦੋਂ ਇਹ ਜਮਰੋਦ ਦੀ ਜੰਗ ਹੋਈ ਉਸ ਦਾ ਰੀਜ਼ਨ ਕੀ ਸੀ ਕਿ ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਪੋਤਰਾ ਸੀ ਕੰਵਰ ਨੌਂ ਨਿਹਾਲ ਸਿੰਘ ਉਸ ਦੀ ਮੈਰਿਜ ਚੱਲ ਰਹੀ ਸੀ ਅੰਮ੍ਰਿਤਸਰ ਦੇ ਵਿੱਚ ਲਾਹੌਰ ਦੇ ਵਿੱਚ ਅਤੇ ਤਕਰੀਬਨ ਜਿਹੜੀ ਵੱਖਰੇ ਵੱਖਰੇ ਫਰੰਟੀਅਰ ਦੇ ਉੱਤੋਂ ਭਾਵੇਂ ਜਿੱਥੇ ਕਿਤੇ ਵੀ ਖਾਲਸਾ ਇਲਾਕਾ ਸੀ ਉੱਥੋਂ ਜਿਹੜੀ ਸੈਨਾ ਸੀ ਉਹ ਕਾਫੀ ਗਿਣਤੀ ਦੇ ਵਿੱਚ ਅੰਮ੍ਰਿਤਸਰ ਇਕੱਤਰ ਕੀਤੀ ਗਈ ਸੀ ਕਿਉਂਕਿ ਉਸ ਟਾਈਮ ਦੇ ਉੱਤੇ ਜਿਹੜਾ ਬ੍ਰਿਟਿਸ਼ ਕਮਾਂਡਰ ਇਨ ਚੀਫ ਸੀ ਉਸਨੇ ਐਜ਼ ਏ ਚੀਫ ਗੈਸਟ ਆਉਣਾ ਸੀ ਉਸ ਮੈਰਿਜ ਦੇ ਵਿੱਚ ਉਸਨੂੰ ਖਾਲਸਾਈ ਜਿਹੜੀ ਰੂਲ ਆ ਉਸਦੀ ਤਾਕਤ ਸ਼ੋਅ ਕਰਨ ਦੇ ਲਈ ਜਿਹੜੀ ਖਾਲਸਾਈ ਫੌਜ ਸੀ ਉਹ ਅੰਮ੍ਰਿਤਸਰ ਦੀ ਧਰਤੀ 'ਤੇ ਮੰਗਾਈ ਗਈ ਸੀ ਅਤੇ ਤਕਰੀਬਨ ਉਸ ਟਾਈਮ ਦੇ ਉੱਤੇ ਜਿਹੜੀ ਪਿਸ਼ਾਵਰ ਦੇ ਉੱਤੇ ਤਕਰੀਬਨ 10,000 ਦੀ ਜਿਹੜੀ ਸੈਨਾ ਸੀ ਉਹੀ ਬਾਕੀ ਬਚੀ ਸੀ ਬਾਕੀ ਮਹਾਰਾਜਾ ਰਣਜੀਤ ਸਿੰਘ ਨੇ ਜਿਹੜੀ ਕਵੈਲਰੀ ਆ ਜਿੰਨੀ ਕੁਝ ਵੀ ਜਾਂ ਵੱਡੀਆਂ ਤੋਪਾਂ ਸੀ ਉਹ ਸਾਰਾ ਕੁਝ ਉਹਨਾਂ ਨੇ ਅੰਮ੍ਰਿਤਸਰ ਅਤੇ ਲਾਹੌਰ ਦੇ ਵਿੱਚ ਮੰਗਵਾ ਕੇ ਰੱਖਿਆ ਹੋਇਆ ਸੀ ਅਤੇ ਇਹ ਇੰਡੀਆ ਦੀ ਸਭ ਤੋਂ ਵੱਡੀ ਮੈਰਿਜ ਸੀ ਕੰਵਰ ਨੌਂ ਨਿਹਾਲ ਸਿੰਘ ਦੀ ਅੱਜ ਤੱਕ ਦੀਆਂ ਵੀ ਜਿਸ ਕਹਿ ਲਈਏ ਵੀ ਜੇ ਗਿਣਤੀ ਦੇ ਪੱਖ ਤੋਂ ਵੇਖਣਾ ਜਾਏ ਕਹਿੰਦੇ ਇਸ ਦਾ ਇੱਕ ਸਿਰਾ ਅੰਮ੍ਰਿਤਸਰ ਨੂੰ ਟੱਚ ਕਰਦਾ ਸੀ ਅਤੇ ਦੂਸਰਾ ਸਿਰਾ ਲਾਹੌਰ ਨੂੰ ਟੱਚ ਕਰਦਾ ਸੀ ਇੰਨੀ ਜ਼ਿਆਦਾ ਗੈਦਰਿੰਗ ਸੀ ਇੰਨੀ ਵੱਡੀ ਗੈਦਰਿੰਗ ਹੋਈ ਸੀ ਇਸ ਮੈਰਿਜ ਦੇ ਵਿੱਚ ਇੱਕ ਪਾਸੇ ਕੰਵਰ ਨੌਂ ਨਿਹਾਲ ਸਿੰਘ ਦੀਆਂ ਮੈਰਿਜ ਦੀਆਂ ਤਿਆਰੀ ਸ਼ੁਰੂ ਹੁੰਦੀਆਂ ਨੇ ਅਤੇ ਦੂਸਰੇ ਪਾਸੇ ਜਿਹੜੇ ਕਾਬੁਲ ਦੇ ਅਫਗਾਨ ਨੇ ਉਹ ਜਮਰੌਦ ਦੇ ਉੱਤੇ ਅਟੈਕ ਕਰਨ ਦੀਆਂ ਤਿਆਰੀਆਂ ਸ਼ੁਰੂ ਕਰ ਦਿੰਦੇ ਨੇ ਅਜੇ ਕਿ ਬਿਟਵੀਨ ਮਹਾਰਾਜਾ ਰਣਜੀਤ ਸਿੰਘ ਨਾਲ ਉਹਨਾਂ ਦੀ ਕੋਰਸਪੋਂਡੈਂਸ ਚੱਲਦੀ ਹੈ ਕਿ ਅਸੀਂ ਤੁਹਾਡੇ ਨਾਲ ਜਿਹੜੇ ਦੋਸਤੀ ਦੇ ਹੱਥ ਆ ਬਰਕਰਾਰ ਰੱਖਾਂਗੇ ਬਟ ਅਫਗਾਨਾਂ ਲਈ ਵੀ ਇਹ ਗੋਲਡਨ ਓਪਰਚੁਨਿਟੀ ਸੀ ਕਿ ਜੇ ਇਸ ਚਾਂਸ ਨੂੰ ਮਿਸ ਕਰਤਾ ਹੋ ਸਕਦਾ ਦੁਬਾਰਾ ਉਹ ਜਮਰੌਦ ਨੂੰ ਜਿੱਤੀ ਨਾ ਸਕੇ ਤੋ ਇਸ ਹਾਲਾਤਾਂ ਦੇ ਵਿੱਚ ਜਿਹੜਾ ਆ ਜਿੰਨੇ ਵੀ ਅਫਗਾਨ ਟ੍ਰਾਈਬ ਸਨ ਮਹਾਰਾਜਾ ਰਣਜੀਤ ਸਿੰਘ ਕੋਲ ਹਾਰੇ ਹਰੀ ਸਿੰਘ ਨਲੂਆ ਕੋਲ ਹਾਰੇ ਭਾਵੇਂ ਉਹ ਕਸ਼ਮੀਰ ਦੇ ਸਨ ਭਾਵੇਂ ਪਿਸ਼ਾਵਰ ਦੇ ਸਨ ਭਾਵੇਂ ਨਸ਼ਹਿਰੇ ਦੇ ਸਨ ਭਾਵੇਂ ਹਜ਼ਾਰੇ ਦੇ ਸਨ ਸਾਰਿਆਂ ਨੇ ਆਪਸ ਦੇ ਵਿੱਚ ਅਲਾਇੰਸ ਅਸਟੈਬਲਿਸ਼ ਕਰ ਲਿਆ ਕਿ ਸਾਡੇ ਕੋਲ ਬਹੁਤ ਵੱਡਾ ਇਹ ਗੋਲਡਨ ਚਾਂਸ ਆ ਇਹ ਗੋਲਡਨ ਚਾਂਸ ਸਾਨੂੰ ਹੁਣ ਮਿਸ ਨਹੀਂ ਕਰਨਾ ਚਾਹੀਦਾ ਇਸ ਲਈ ਸਾਨੂੰ ਹੁਣ ਜਮਰੌਦ 'ਤੇ ਇਕੱਠੇ ਹੋ ਕੇ ਅਟੈਕ ਕਰਨਾ ਚਾਹੀਦਾ ਹੈ ਤਕਰੀਬਨ ਕਹਿੰਦੇ ਕੋਈ 50,000 ਦੀ ਸੈਨਾ ਲਾ ਕੇ ਸਾਰੇ ਕਾਬੁਲ ਤੋਂ ਲੈ ਕੇ ਜਮਰੌਦ ਤੱਕ ਦੇ ਜਿੰਨੇ ਵੀ ਅਫਗਾਨ ਟ੍ਰਾਈਬ ਸਨ ਉਹ ਇਕੱਠੇ ਹੋ ਕੇ ਕਾਬੁਲ ਦੀ ਸੈਨਾ ਇਕੱਠੇ ਹੋ ਕੇ ਉਹਨਾਂ ਨੇ ਜਮਰੌਦ ਦੇ ਉੱਤੇ ਹਮਲਾ ਕਰ ਦਿੱਤਾ ਅਤੇ ਇਸ ਹਮਲੇ ਦੇ ਵਿੱਚ ਤਕਰੀਬਨ ਉਹਨਾਂ ਨੇ ਪਹਾੜੀਆਂ ਸੀ ਇਸ ਜਿਹੜਾ ਜਮਰੌਦ ਦਾ ਕਿਲ੍ਹਾ ਇਸ ਦੀ ਸਾਈਡਾਂ ਦੇ ਉੱਤੇ ਉੱਥੇ ਵੱਡੀਆਂ ਵੱਡੀਆਂ ਜਿਹੜੀਆਂ ਕੈਨਨ ਸੀ ਉਹਨਾਂ ਨੇ ਪਹਿਲਾਂ ਜਾ ਕੇ ਇੱਥੇ ਗੋਲੇ ਦਾਗਣੇ ਸ਼ੁਰੂ ਕੀਤੇ 3 ਦਿਨ ਤੱਕ ਇੱਥੇ ਗੋਲਾਬਾਰੀ ਚੱਲਦੀ ਰਹੀ ਕਿ ਕਿਸੇ ਵੀ ਤਰੀਕੇ ਨਾਲ ਇਸ ਕਿਲ੍ਹੇ ਨੂੰ ਇਸ ਦੀਆਂ ਕੰਧਾਂ ਜਿਹੜੀਆਂ ਤੋੜੀਆਂ ਜਾਣ ਅਤੇ ਉਸ ਤੋਂ ਬਾਅਦ ਇੱਕ ਰਿਵਰ ਜਿਹੜਾ ਦਰਿਆ ਬਾੜਾ ਇਹਦੇ ਲਾਗੇ ਚੱਲਦਾ ਸੀ ਅਤੇ ਉਸ ਤੋਂ ਇੱਕ ਪਾਣੀ ਦਾ ਖਾਲ ਇਸ ਦਰਿਆ ਦੇ ਵਿੱਚ ਜਾਂਦਾ ਸੀ ਅਤੇ ਉਹ ਖਾਲ ਜਿਹੜਾ ਸੀ ਅਫਰੀਦੀ ਅਫਗਾਨ ਸਨ ਉਹਨਾਂ ਦੇ ਕੰਟਰੋਲ ਦੇ ਵਿੱਚ ਕਰ ਲਿਆ ਕਿ ਸਿੱਖਾਂ ਨੂੰ ਹੁਣ ਕਿਸੇ ਵੀ ਤਰੀਕੇ ਨਾਲ ਪਾਣੀ ਵੀ ਨਾ ਪਹੁੰਚੇ ਹਰ ਤਰੀਕੇ ਨਾਲ ਉਹਨਾਂ ਨੂੰ ਉੱਥੇ ਹਰਾਇਆ ਜਾਏ ਇਹ ਲੜਾਈ ਜਿਹੜੀ ਕੰਟੀਨਿਊਟੀ ਦੇ ਵਿੱਚ ਚੱਲ ਰਹੀ ਹੈ 3 ਦਿਨ ਤੱਕ ਉਹ ਗੋਲੇ ਬਾਰੂਦ ਜਿਹੜੇ ਨੇ ਉਹ ਵਰਾਈ ਜਾ ਰਹੇ ਨੇ ਅਤੇ ਹਰੀ ਸਿੰਘ ਨਲਵਾ ਇਸ ਤੋਂ ਇਹ ਜਮਰੌਦ ਦਾ ਕਿਲ੍ਹਾ ਸੀ ਉਹ ਪਿਸ਼ਾਵਰ ਦੇ ਕਿਲ੍ਹੇ ਦੇ ਵਿੱਚ ਸੀ ਜਿਹੜਾ ਤਕਰੀਬਨ ਇੱਥੋਂ 16 ਕਿਲੋਮੀਟਰ ਦੇ ਡਿਸਟੈਂਸ ਦੇ ਉੱਤੇ ਸੀ ਤਾਂ ਹੁਣ ਇੱਥੋਂ ਜਿਹੜੀ ਆ ਹਰੀ ਸਿੰਘ ਨਲਵਾ ਨੂੰ ਖਬਰ ਪਹੁੰਚਾਉਣ ਦੇ ਲਈ ਕਿਉਂਕਿ ਸੀਜ਼ ਬੜੀ ਜ਼ਬਰਦਸਤ ਸੀ ਇੱਕ ਬੀਬੀ ਸੀ ਸ਼ਰਨਾਗਤ ਕੌਰ ਉਸਨੇ ਆਪਣੀ ਜਾਨ ਤਲੀ 'ਤੇ ਰੱਖੀ ਇਹ ਸ਼ਰਨਾਗਤ ਕੌਰ ਬਾਰੇ ਮੈਂ ਤੁਹਾਨੂੰ ਥੋੜ੍ਹਾ ਦੱਸਦਾ ਇੱਕ ਹਿੰਦੂ ਪਰਿਵਾਰ ਨਾਲ ਇਹ ਜਿਹੜੀ ਲੜਕੀ ਸੀ ਬਿਲੋਂਗ ਕਰਦੀ ਸੀ ਮੈਰਿਜ ਵਾਲੇ ਦਿਨ ਜਦੋਂ ਇਹਦੀ ਡੋਲੀ ਜਾ ਰਹੀ ਸੀ ਤਾਂ ਇਸ ਨੂੰ ਇੱਕ ਅਫਗਾਨ ਹੁਕਮਰਾਨ ਨੇ ਜਬਰੀ ਚੁੱਕ ਕੇ ਲੈ ਗਏ ਇਸ ਦੇ ਹਸਬੈਂਡ ਨੇ ਜਦੋਂ ਹਰੀ ਸਿੰਘ ਨਲੂਏ ਦੇ ਕੋਰਟ ਦੇ ਵਿੱਚ ਆ ਕੇ ਅਰਦਾਸ ਕੀਤੀ ਆਪਣੀ ਫਰਿਆਦ ਕੀਤੀ ਕਿ ਮੇਰੀ ਬੇਗਮ ਨੂੰ ਮੇਰੀ ਜਿਹੜੀ ਪਤਨੀ ਉਸਨੂੰ ਅਫਗਾਨ ਜ਼ਬਰਦਸਤੀ ਚੁੱਕ ਕੇ ਲੈ ਗਏ ਨੇ ਅਤੇ ਉਸਨੂੰ ਕਿਰਪਾ ਕਰਕੇ ਛੁਡਵਾਇਆ ਜਾਏ ਤਾਂ ਹਰੀ ਸਿੰਘ ਨਲੂਏ ਨੇ ਖਾਲਸਾਈ ਸੈਨਾ ਦੇ ਨਾਲ ਇਸ ਜਿਹੜੀ ਬੀਬੀ ਸੀ ਇਸਨੂੰ ਛੁਡਵਾਇਆ ਅਤੇ ਇਸ ਤੋਂ ਬਾਅਦ ਛੁਡਵਾਉਣ ਤੋਂ ਬਾਅਦ ਇਹ ਬੀਬੀ ਕਹਿੰਦੇ ਵਾਪਸ ਆਪਣੇ ਸਹੁਰੇ ਘਰ ਨਹੀਂ ਜਾਂਦੀ ਉਹ ਕਹਿੰਦੀ ਅੱਜ ਤੋਂ ਬਾਅਦ ਮੈਂ ਇਸ ਇਲਾਕੇ ਦੇ ਵਿੱਚ ਤੁਹਾਡੀ ਸ਼ਰਨ ਦੇ ਵਿੱਚ ਰਹਿਣਾ ਪਸੰਦ ਕਰਾਂਗੀ ਅਤੇ ਜਿਸ ਕਰਕੇ ਉਸ ਬੀਬੀ ਨੇ ਬਾਅਦ 'ਚੋਂ ਖੰਡੇ ਦੀ ਪਹੁੰਚ ਚੱਕੀ ਤੋ ਇੱਕ ਹਿੰਦੂ ਤੋਂ ਸਿੱਖ ਜਿਹੜੀ ਬਣੀ ਆ ਅਤੇ ਉਸਨੂੰ ਇਤਿਹਾਸ ਦੇ ਵਿੱਚ ਸ਼ਰਨਾਗਤ ਕੌਰ ਦੇ ਨਾਮ ਨਾਲ ਜਾਣਿਆ ਜਾਂਦਾ ਹੈ ਤਾਂ ਉਸ ਬੀਬੀ ਨੇ ਆਪਣੀ ਜਾਨ ਖਤਰੇ ਦੇ ਵਿੱਚ ਪਾ ਕੇ ਕਿ ਮੈਂ ਜਮਰੌਦ ਤੋਂ ਪਿਸ਼ਾਵਰ ਤੱਕ ਜਿਹੜਾ ਆ ਉਹ ਸੁਨਾਹ ਪਹੁੰਚਾਵਾਂਗੀ
कि जिहड़ा हरी सिंह नलूए नूं जमरौत हुण हमला करना चाहीदा आ, अफगान पूरी तरह सानूं जिहड़ी खालसा फौज आ उसनूं हरा रहे। तो इस किले दे विच तकरीबन जिहड़े 600 जिहड़े खालसा सेना दे सिपाही सन उह सरदार महा सिंह दी जिहड़ी आ अगवाई हेठ लड़ रहे सन। तो पेशावर दे किले विच तकरीबन 10,000 दी जिहड़ी सेना सी उह मौजूद सी। इत्थे तकरीबन उसने हरी सिंह नलूए नूं जिहड़ा सुमेरगढ़ दा पेशावर दा किला सी उसदे विच तकरीबन 600 जिहड़ी खालसा सेना सी उसनूं वापस छड्डिया ते बाकी सेना लैके उह जमरौत वल नूं तुर पए। हुण जदों इत्थे देखिए कि हरी सिंह नलूए नूं जो महाराजा रणजीत सिंह दा ऑर्डर सी कि तुसीं अफगानां नूं किसे भी तरीके दे नाल डाके रखना, उहनां दे नाल लड़ाई नहीं करनी जिन्ना चिर तक कवर नौ निहाल सिंह दा विआह चल रहा। एक जे इत्थे उह महाराजा रणजीत सिंह दे ऑर्डरां नूं फॉलो करे तो उसनूं कोई भी चार खतरा नहीं सी हैगा। पर दूसरे पासे जो इह गल वेखे कि जमरौत दा किला जेकर अफगानां ने जित लिया तो उह हौली हौली पेशावर दा इलाका जां जिहड़े आसे पासे दे पिंड ने उहनां दे उत्ते जो कतलेआम जो कोहराम करनगे उह बेहद बहुत माड़ा होएगा। इसलिए एक जरनैल दे तौर ते उसनूं जो लगा कि उसने यह नहीं वेख्या कि हुण मैनूं कोई लाहौर दे उत्तों मदद मिल रही कि नहीं। एक शेर ने कहते जंग लाजिम हो तो लश्कर नहीं देखा करते। उसने ये नहीं देखा कि मेरे को गिनती किनी है, कि अफगाना की गिनती किनी है, महाराजा रणजीत सिंह का हुक्म की है नहीं। उसने जो एज ए जरनैल उसको चंगा लगा कि एज इस वेले मेरी ड्यूटी की आ अपने इलाके नूं सुरक्षित करना। तो इतों 10,000 सैना लैके तुरया। तो 10,000 सैना के विचों भी जी एक खुशहाल सिंह नाँ का एक जमादार से उसकी 4,000 सैना उसकी सी। खुशहाल सिंह की हरी सिंह नलूए नाल बहुत लगती होंगी सी, जो इन्हों का आपस के कोई चंगे तलाकात नहीं सी है। कहने तो भाव कि इस 4,000 आदमी सेना के उत्ते भी बहुता भरोसा नहीं कर सकता। जेडे लड़न मरन वाले सन केवल के केवल 6,000 सन। जेडे अफगान अपने आप को जितया होया समझ रहे सन जमरौत की जंग के हरी सिंह नलूए के उत्थे पहुँचन के नाल पूरा जो लड़ाई का आ सीनो चेंज हो जाता। बड़ी बहादुरी के नाल खालसा सेना जी अफगाना के नाल लड़दियां ने। तोपां दे सामने गोलीबारी हुंदी आ, बंदूकां चलदियां ने, तलवारां निकलदियां ने। ते इस दे दौरान हौली हौली उहनां दीआं जिहड़ियां तोपां ने उह हरी सिंह नलूआ अपने कब्जे दे विच लैणियां शुरू करदा। 2 तो 3, 3 तो 5, 5 तो 7 ते 7 तो 11 तक दी जिहड़ियां तोपां ने हरी सिंह नलूआ अफगानां दी अपने कंट्रोल दे विच लै लैंदा ने। ते अफगान क्योंकि हरी सिंह नलूआ तों बहुत ज़्यादा डरदे सन, उसकी मौजूदगी करके ही कुछ जिहड़े अफगान सी उह मैदाने जंग जिहड़ा छड्ड के उह वापस चले। हरी सिंह नलूए की जीत हो चुकी सी। पर एक इत्थे जिहड़ी आ खुशहाल सिंह दीआं फौजां ने गड़बड़ी करती थोड़ी, क्योंकि कदों भी तुहाडी जे दुश्मन दे उत्ते जित प्राप्त हो जाए उस जित नूं बरकरार रखण दे लई तुहानूं हौसला पेशेंस की लोड़ होती है। बट खुशहाल सिंह की जिहड़ी सेना सी उसने पेशेंस नहीं विखाई, उहने लुटना शुरू कर दिता अफगानां दे जो भी उहनां दे कैंप सी जां जिहड़ा इलाके दा आले दुआले दा इलाका सी उसनूं। इस चीज़ का फायदा लेंद्या होया एक अफगान शमशुद्दीन सी उसने खालसाई फौज से दोबारा अटैक कर दिया। जो अटैक दोबारा होया तो फिर हरी सिंह नलूए ने दोबारा मैदाने जंग के आना पे। बट एक अटैक इन्ना जबरदस्त सी कि कई सरदारा ने उसनों रोकने की कोशिश की, जिन्हों के कान सिंह मजिठिया, सरमुख सिंह बटालियन, दीवान देवी दास सी, उन्हें सी चाह रहे कि दोबारा हरी सिंह नलूआ जिस तरह की उत्थे जंगे मैदान के सिचुएशन चल रही है उत्थे जाके इनवॉल्व हो। पर हरी सिंह नलूए ने उस जंग दे विच जाके खालसाई फौजां नूं दोबारा हौसला देण दे लई कि असीं जितना ही जितना है, जित साडी होएगी, इस तरह के जकारे ला लिया आ। ते इन्हां दे विच एक गोली चलदी है, सब तो पहलां उह गोली सरदार हरी सिंह दे पट दे विच लगदी है। पर पट दे विच गोली लगन दे बावजूद भी उह परवाह नहीं करदा, तकरीबन लड़ी जांदा। ते दूसरी गोली जिहड़ी लगदी आ उह सरदार हरी सिंह नलूआ दी वक्खी दे विच आ के लगदी। जदों वक्खी दे विच गोली लगदी तां हरी सिंह नलूआ नूं इह अहसास हो जांदा कि इह जख्म बहुत डूंघा जा चुका आ। हुण जेकर वह मैदाने जंग के लड़के मरता है तो दुश्मन के सामने जेकर मरेगा तो दुश्मन को यह पता लग जाएगा कि हरी सिंह नलूआ जिहड़ा मर चुका है, तो उन्होंने जिहड़े हौसले ने होर बुलंद हो जाएंगे। इसलिए उसने मैदाने जंग के मरण की थान जाके अपने किले के मरना पसंद किया। उसके पिछे रीज़न की सी कि मेरी मौत का अफगाना पता ना लग सके, मैं जींदा आ कि मर। उस दिन ही उसका जरा संस्कार किया जाता किले के। पर इस खबर को बहुत सीक्रेट रखा जाता है क्योंकि हरी सिंह नलूए का ऑर्डर से कि यह जी मेरी मौत की खबर है बाहर नहीं जानी चाहिए। जे अफगानों को यह पता लग गया कि हरी सिंह नलूआ मर गया तो जमरौत जितना उन्होंने बहुत आसान हो जाएगा। उसनों इन्ना विश्वास है कि जिन्ना चिर तक मेरे जिंदा रहन का डर जो अफगाना के सिरों के उत्ते है वह जमरौत दोबारा हमला नहीं करना। तो यह गल बिल्कुल सही साबित भी हुई। 5 दिन तक कहते हैं
इस किले के खबर बाहर नहीं जा पाई। महाराजा रणजीत सिंह भी बहुत समा कोई 7-8 दिन बीतन तो बाद जी खबर उस दिन तक पहुँच गई है। तो इस दे नाल बड़ियां कहानियां भी जुड़िया हुई ने। कोई कह दिंदा कि हरी सिंह नलवे ने ऑर्डर किया हुआ से किसी तरीके अफगाना के मन के डर पाने लिए तुम कोई ना कोई कार्रवाई करते रहे। उन्होंने एक सी कि रोज सवेरे शाम 3 टाइम जरा उस खाना भेजा जाता है कि सरदार की जी सेहत आ हौली हौली इंप्रूव हो रही है, हकीम इलाज कर रहे हैं कि बार किले के जोड़े सिख सियाणा ने उन्होंने मन के भी ये विश्वास बजा रहा कि उस जी सेहत आ उसका इंप्रूवमेंट चल रही है, डॉक्टर जोड़े ने वैद जोड़े ने ख्याल रख रहे हैं। तो उस तो बाद कई फनी स्टोरिया भी कई कह दें कि हरी सिंह नलवे का कशहरा भी जरा सुपने पाया जाता है किले के उपर कि अफगाना में अहसास हों कि हरि सिंह नलवा जरा इशन कर रहा है वो जींदा हजे तक उम्र रहा है। कहने तो भाव ये पिछले गल एको कि वो ये नहीं चाहता कि अफगाना यह गल पता लग सके कि हरी सिंह मर चुका है या जींदा। और सब तो जरा अहम गल से कि हरी सिंह नलुआ मारिया कि इतिहास के अज तक इसकी कोई कलैरिटी नहीं। बट एक गल पक्की है कि जिस तरह के बाद जो सरकमस्टांसिस पैदा हुए जो कुछ भी महाराजा रणजीत सिंह के राज के वापरिया उस तो एक गल स्पष्ट होंगी कि उसनों किसी अपने द्वारा गोली मारी गई। तो वह जरा अपना से उसका नाम से मुहम्मद खलील। खलील पहला हरी सिंह नलुए के सेना के हों हरी सिंह नलुए ने इसनों अपनी सेना के कढ दिता से। तो फिर इसनों जरा जमादार तेज सिंह खुशहाल सिंह से जोड़े महाराजा रणजीत सिंह के दूजे जरनैल से उन्होंने वापस अपने नाल इस फिर मिला लिया। कुछ कहते हैं जो मुहम्मद खलील आ उसने हरी सिंह नलुए में गोली मारी सी। बट एग्जैक्ट दे विच की वापरिया की नहीं होया यदा किसी को क्योंकि जी वनीत नलवा कलैरिटी नहीं दिंदी इस गोली किसने चलाई। पर एक गल इस गल से एम्फेसाइज करती है कि गोली किसी अपने वालों चली सी। उसनों मरौन दे विच जिहड़े जमादार खुशहाल सिंह ने दूजे जिहड़े जरनैल से उस टाइम के उन्हों का बहुत वड्डा हाथ से वो असी अगे जाके थोड़ा मैं शेयर करांगा। तो ईवन कि एक ब्रिटिश मिनिस्टर अलारन करके अमेरिकन उसनों महाराजा रणजीत सिंह ने अपने राज दे विच पहला नौकरी दिती। फिर वो जिहड़ा ब्रिटिश के नाल जिहड़ी ईस्ट इंडिया कंपनी से उन्होंने तलोकात रखता हों इस करके महाराजा रणजीत सिंह ने उन्होंने अपने लाहौर दरबार के केंद्र उस नंगे पैर बेइज्जत करके कटिया से उसने जाके बाद काबुल के नवाब के कोलों जी नौकरी की सी। जो हरी सिंह नलुआ मरिया कहते उसने भी कहा कि मैं अपनी जी बेइज्जती सुस्ता बदला लै लिया क्योंकि हरी सिंह नलुआ मैं मारिया मैं जी स्ट्रैटेजी प्लैन की उस स्ट्रैटेजी के अकॉर्डिंग जो हरी सिंह नलुआ मरिया। हर बंद ने अपना जो क्रैडिट लेना चाहिए। हम असं ये देखते हैं कि जी हरी सिंह नलुए के दूजे जरनैल ने जैलसी क्यों करते रीजन की सी। महाराजा रणजीत सिंह के राज के जम्मू का एक डोगरा परिवार से जिन्हों की बड़ा उच्चा स्टेटस से उस दे विच तकरीबन सारे कहते जोड़े दूजे ऑफिसर सन जोड़े दूजे मिनिस्टर सन उसके कोलों और डोगरे परिवार को डरते होंगे सन। केवल तो केवल एक जरनैल इस तरह का सरदार हरी सिंह नलुआ जोड़ा उन्होंने डोगरिया को नहीं डरता। वो डोगरिया ने बहुत सिखा का जोड़ा राज गया उन्होंने राज के जान के भी उन्होंने बहुत व्डा जो रोल अदा किया। इसलिए डोगरिया की बहुत ज़्यादा लगती होंगी सी जेकर किसी कमिश्नर दीवान चंद ने एक बार वह भी एक महाराजा रणजीत सिंह का वजीर से किसी एक्सपीडिशन के उत्ते महाराजा रणजीत सिंह ने भेजा पर वह एक्सपीडिशन फेल हो गई। जो फेल हुई दोबारा उसको कोर्ट के आके महाराजा रणजीत सिंह ने मिश्र दीवान चंद को बहुत झिड़का दिखाई कि तेरे को जंग फतेह क्यों नहीं हुई। उस तो बाद हरी सिंह नलुए ने उस एक्सपीडिशन से भेजा गया तो हरी सिंह नलुआ जित के वापस आया। तो हरी सिंह नलुए ने कभी भी जिंदगी दे विच अपनी कोई जंग हारी नहीं सी। इस करके जिहड़े सारे परिवार ने उन्होंने एक कलैरिटी हैगी कि जिहड़ियां साडियां साजिशां ने उन्होंने कोई जानता आ उन्होंने साडे मूँह ते कोई जवाब दिंदा तो केवल हरी सिंह नलुआ है। इसलिए महाराजा रणजीत सिंह दे एक पासे जम्मू का परिवार है तो एक पासे कुछ यूपी के मेरठ के इलाके तो आए हुए ब्राह्मण से जिहड़े बाद विच सिख कन्वर्ट होंदे ने जिन्हां विचों खुशहाल सिंह सी ये सारे जिहड़े ने यह भी हरी सिंह नलुए दे नाल बहुत ज़्यादा जैलसी करते हैं। पहला इन्हों की आपस नहीं बनती जोड़ा यूपी वाला परिवार आ जोड़े यूपी के ब्राह्मण ने जोड़े जम्मू वाले ने पर 1830 तो बाद इन आपस के बड़ी अंडरसटैंडिंग वधिया हो जाती है सारे एक ग्रुप बन के इकट्ठे हो जाते हैं। ईवन कि यह भी होंगे कि जो डोगरा परिवार आ रात को महाराजा रणजीत सिंह के दरबार तो बाद अपना वक्रा दरबार लाहौर च कहते लाते। हुण हरी सिंह नलुआ 1837 के महाराजा रणजीत सिंह जी और दोबारा कश्मीर का जोड़ा आ गवर्नर बना चाहते कि दोबारा उसमें कश्मीर के भेजा जाए।
ਜਿਹੜਾ ਕਸ਼ਮੀਰ ਆ ਉਸ ਟਾਈਮ ਦੇ ਉੱਤੇ ਉਹ ਡੋਗਰੇ ਆਪਣੇ ਅੰਡਰ ਰੱਖਣਾ ਚਾਹ ਰਹੇ। ਉਹਨਾਂ ਨੂੰ ਪਤਾ ਕਿ ਜੇ ਹਰੀ ਸਿੰਘ ਨਲੂਆ ਕਸ਼ਮੀਰ ਦੇ ਵਿੱਚ ਦੁਬਾਰਾ ਆ ਗਿਆ ਤਾਂ ਸਾਡਾ ਕਸ਼ਮੀਰ ਦੇ ਉੱਤੇ ਜੰਮੂ ਦੇ ਇਲਾਕੇ ਦੇ ਉੱਤੇ ਕੰਟਰੋਲ ਨਹੀਂ ਰਹੇਗਾ। ਇਸ ਕਰਕੇ ਉਹ ਮਹਾਰਾਜਾ ਰਣਜੀਤ ਸਿੰਘ ਦੇ ਮਾਇੰਡ ਦੇ ਵਿੱਚ ਇੱਕ ਗੱਲ ਬਾਰ ਬਾਰ ਪਾ ਰਹੇ ਨੇ ਕਿ ਹਰੀ ਸਿੰਘ ਨਲੂਆ ਨੂੰ ਹੁਣ ਖੈਬਰ ਤੱਕ ਤੇ ਸਿੱਖ ਜਿਹੜੇ ਆ ਚੁੱਕੇ ਨੇ ਜਲਾਲਾਬਾਦ ਅਟੈਕ ਕੀਤਾ ਜਾ, ਇਹ ਜਿਹੜਾ ਇਲਾਕਾ ਹੈ ਇਹ ਜਿੱਤਿਆ ਜਾਏ। ਮਹਾਰਾਜਾ ਰਣਜੀਤ ਸਿੰਘ ਦੇ ਮਾਇੰਡ ਦੇ ਵਿੱਚ ਬਾਰ ਬਾਰ ਇਹ ਗੱਲ ਪਾਈ ਜਾ ਰਹੀ ਹੈ ਤੇ ਮਹਾਰਾਜਾ ਰਣਜੀਤ ਸਿੰਘ ਦੀ ਰਾਜ ਦੀਆਂ ਜਿੰਨੀਆਂ ਵੀ ਬਦਲੀਆਂ ਹੁੰਦੀਆਂ ਸਨ ਉਹ ਦੁਸ਼ਹਿਰੇ ਤੋਂ ਬਾਅਦ ਹੁੰਦੀਆਂ ਸਨ ਤੇ ਆਰਡਰ ਬਿਲਕੁਲ ਮੁਕਰਰ ਹੋ ਚੁੱਕਾ ਸੀ ਕਿ ਹਰੀ ਸਿੰਘ ਨਲੂਆ ਦੁਸ਼ਹਿਰੇ ਤੋਂ ਬਾਅਦ ਕਸ਼ਮੀਰ ਦਾ ਗਵਰਨਰ ਲੱਗੇ। ਇਸ ਕਰਕੇ ਉਹ ਚਾਹ ਰਹੇ ਸਨ ਕਿ ਜੇਕਰ ਜਲਾਲਾਬਾਦ ਵਿੱਚ ਨੂੰ ਆਪਣੇ ਅੰਡਰ ਕਰਨ ਦੀ ਲੋੜ ਪੈਂਦੀ ਹੈ ਤਾਂ ਹਰੀ ਸਿੰਘ ਨਲੂਆ ਨੇ ਇੱਥੇ ਜਾਣਾ ਪਵੇਗਾ। ਇਸ ਮੁਹਿੰਮ ਦੇ ਵਿੱਚ ਜੇ ਜਿੱਤ ਗਿਆ ਤਾਂ ਵੀ ਉਸਨੂੰ ਉੱਥੇ ਰਹਿਣਾ ਪਊਗਾ, ਜੇ ਲੜਾਈ ਦੇ ਵਿੱਚ ਮਰ ਗਿਆ ਤਾਂ ਵੀ ਉਹਨਾਂ ਦਾ ਫਾਇਦਾ। ਦੋਵਾਂ ਤਰੀਕੇ ਦੇ ਨਾਲ ਡੋਗਰਾ ਪਰਿਵਾਰ ਦਾ ਜਿਹੜਾ ਉਹ ਫਾਇਦਾ ਸੀ। ਇਸ ਕਰਕੇ ਜਦੋਂ ਉਹਨੇ ਸਭ ਤੋਂ ਪਹਿਲੀ ਜਿਹੜੀ ਜਮਰੌਦ ਦੀ ਜੰਗ ਵੇਲੇ ਜਿਹੜੀ ਸਭ ਤੋਂ ਪਹਿਲੀ ਲੈਟਰ ਲਿਖੀ ਸੀ ਹਰੀ ਸਿੰਘ ਨਲੂਆ ਨੇ ਉਹ 15 ਮਾਰਚ ਨੂੰ ਭੇਜੀ ਸੀ ਮਹਾਰਾਜਾ ਰਣਜੀਤ ਸਿੰਘ। ਉਸ ਤੋਂ ਬਾਅਦ ਜਿਹੜੀ ਦੂਜੀ ਲੈਟਰ ਸੀ ਉਹ 22 ਮਾਰਚ ਨੂੰ, ਤੀਜੀ ਲੈਟਰ ਦੇ ਵਿੱਚ ਉਹ ਦੱਸ ਰਿਹਾ ਵੀ ਕਾਬੁਲ ਦੀ ਆਰਮੀ ਜਿਹੜੀ ਜਮਰੌਦ ਦੇ ਆਲੇ ਦੁਆਲੇ ਉਹ ਘੇਰਾ ਪਾਈ ਜਾ ਰਹੀ ਆ, ਸਾਨੂੰ ਜਲਦ ਤੋਂ ਜਲਦ ਜਿਹੜੀ ਆ ਉਹ ਜਿਹੜੀ ਹੈਲਪ ਆ ਉਹ ਭੇਜੀ ਜਾਏ। ਅਤੇ ਜਿਹੜੀ ਲਾਸਟ ਲੈਟਰ ਸੀ ਵੀ ਮੈਂ ਅੱਜ ਪਿਸ਼ਾਵਰ ਛੱਡ ਕੇ ਜਮਰੌਦ ਵੱਲ ਲੜਨ ਲਈ ਜਾ ਰਿਹਾ 29 ਅਪ੍ਰੈਲ ਨੂੰ ਹਰੀ ਸਿੰਘ ਨਲੂਆ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਭੇਜੀ। ਅਤੇ ਮਹਾਰਾਜਾ ਰਣਜੀਤ ਸਿੰਘ ਨੂੰ ਇਹ ਲੈਟਰ ਕਿੱਦਾਂ ਰਿਸੀਵ ਹੋਈ, 21 ਅਪ੍ਰੈਲ ਨੂੰ ਸਭ ਤੋਂ ਪਹਿਲੀ ਜਿਹੜੀ ਖਬਰ ਮਿਲਦੀ 15 ਮਾਰਚ ਅਤੇ 21 ਅਪ੍ਰੈਲ ਦੇ ਵਿੱਚ ਤੁਸੀਂ ਆਪੇ ਵੇਖ ਸਕਦੇ ਹੋ ਵੀ ਕਿੰਨਾ ਵੱਡਾ ਡਿਫਰੈਂਸ ਹੈ। ਇਸ ਗੱਲ ਦਾ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਬਹੁਤ ਜ਼ਿਆਦਾ ਦੁੱਖ ਲੱਗਾ ਕਿ ਉਸ ਕੋਲ ਸਾਰੀਆਂ ਖਬਰਾਂ ਕਿਉਂ ਲੁਕਾ ਕੇ ਰੱਖੀਆਂ ਗਈਆਂ। ਉਸਨੇ ਡੋਗਰਿਆਂ ਨਾਲ ਵੀ ਆਪਣਾ ਬਹੁਤ ਜਿਹੜਾ ਗੁੱਸਾ ਜ਼ਾਹਿਰ ਕੀਤਾ, ਜਿਹੜੇ ਖੁਸ਼ਹਾਲ ਸਿੰਘ ਸੀ ਉਹਦੇ ਨਾਲ ਵੀ ਬਹੁਤ ਗੁੱਸਾ ਜ਼ਾਹਿਰ ਕੀਤਾ। ਕਿਤੇ ਮਹਾਰਾਜਾ ਰਣਜੀਤ ਸਿੰਘ ਦੇ ਮਾਇੰਡ ਦੇ ਵਿੱਚ ਇੱਕ ਗੱਲ ਸੀ ਕਿ ਜੇਕਰ ਮੈਨੂੰ ਹਰੀ ਸਿੰਘ ਨਲੂਏ ਦੀ ਜਾਨ ਦੇ ਬਦਲੇ ਆਪਣਾ ਅੱਧਾ ਸਿੱਖ ਅੰਪਾਇਰ ਵੀ ਦੇਣਾ ਪੈਂਦਾ ਤਾਂ ਮੈਂ ਦੇਣ ਲਈ ਤਿਆਰ ਸੀ, ਕਿਉਂਕਿ ਉਹਨੂੰ ਪਤਾ ਸੀ ਕਿ ਜੇ ਉਹ ਚਮੜਿਆ ਜਿੰਦਾ ਰਹੇਗਾ ਤਾਂ ਉਹ ਸਾਰਾ ਕੁਛ ਦੁਬਾਰਾ ਪ੍ਰਾਪਤ ਕਰ ਸਕਦਾ, ਬਟ ਸਮਾਂ ਜਾ ਚੁੱਕਾ ਸੀ। ਅਤੇ ਹੁਣ ਜਦੋਂ ਇਸ ਤੋਂ ਬਾਅਦ ਉਹਦੀ ਮੌਤ ਤੋਂ ਬਾਅਦ ਬਣਿਆ ਕਿ ਜਿਹੜਾ ਖੁਸ਼ਹਾਲ ਸਿੰਘ ਸੀ ਜਿਹੜੀ 4000 ਸੈਨਾ ਲੈ ਕੇ ਪਿਸ਼ਾਵਰ ਤੋਂ ਹਰੀ ਸਿੰਘ ਨਲੂਆ ਜਮਰੌਦ ਅਟੈਕ ਕਰਨ ਜਾਂਦਾ ਹੈ, ਇਹ ਆਪ ਉਦੋਂ ਗਵਰਨਰ ਨਿਹਾਲ ਸਿੰਘ ਦੀ ਮੈਰਿਜ ਦੇ ਉੱਤੇ ਬਿਜ਼ੀ ਸੀ। ਇਸ ਨੂੰ ਵੀ ਮਹਾਰਾਜਾ ਰਣਜੀਤ ਸਿੰਘ ਨੇ ਆਰਡਰ ਕੀਤਾ ਕਿ ਜਾ ਕੇ ਉੱਥੋਂ ਦੀ ਸਿਚੁਏਸ਼ਨ ਨੂੰ ਟੈਕਲ ਕਰੇ। ਇਹ ਜਦੋਂ ਪਹੁੰਚਿਆ ਇਸਨੇ ਪਹੁੰਚ ਕੇ ਕਾਬੁਲ ਦਾ ਜਿਹੜਾ ਦੋਸਤ ਮੁਹੰਮਦ ਖਾਨ ਸੀ ਜਿਹਦੇ ਅੰਡਰ ਜਿਹੜੀਆਂ ਕਾਬੁਲ ਦੀਆਂ ਸੈਨਾ ਲੜ ਰਹੀਆਂ ਸਨ, ਉਸ ਨੂੰ ਇੱਕ ਚਿੱਠੀ ਲਿਖੀ। ਉਸ ਚਿੱਠੀ ਦੇ ਵਿੱਚ ਲਿਖਿਆ ਕਿ ਤੈਨੂੰ ਵਧਾਈ ਹੋਵੇ, ਜਿਹੜਾ ਸਾਡਾ ਸਾਂਝਾ ਦੁਸ਼ਮਣ ਸੀ ਉਹ ਮਾਰਿਆ ਜਾ ਚੁੱਕਾ, ਲਾੜੋ ਮਹਾਰਾਜਾ ਰਣਜੀਤ ਸਿੰਘ ਵੱਲੋਂ ਦਿਆ ਆ, ਪਰ ਉਸਦੀ ਗੱਲਬਾਤ ਕਿੱਥੇ ਚੱਲ ਰਹੀ। ਈਵਨ ਕਿ ਜਿਹੜਾ ਖੁਸ਼ਹਾਲ ਸਿੰਘ ਸੀ ਜਾਂ ਜੁੜੇ ਦੂਸਰੇ ਸੀ ਮਹਾ ਸਿੰਘ ਜਿਹੜਾ ਉਸ ਟਾਈਮ ਦੇ ਉੱਤੇ ਜਮਰੌਦ ਦੇ ਕਿਲੇ ਦੇ ਵਿੱਚ ਸੀ, ਉਹ ਵੀ ਇੱਕ ਬ੍ਰਾਹਮਣ ਤੋਂ ਸਿੱਖ ਕਨਵਰਟ ਹੋਇਆ ਸੀ, ਉਹ ਵੀ ਬਾਅਦ ਵਿੱਚ ਡੋਗਰੇ ਪਰਿਵਾਰਾਂ ਦੇ ਬਹੁਤ ਜ਼ਿਆਦਾ ਕਲੋਸ ਗਏ, ਉਸਨੂੰ ਵੀ ਬੜੀਆਂ ਤਰੱਕੀਆਂ ਮਿਲੀਆਂ ਲਾਹੌਰ ਦਰਬਾਰ ਦੇ ਵਿੱਚ। ਇਹ ਸਾਰਾ ਜਿਹੜਾ ਇੱਕ ਜਿਹੜਾ ਗਰੁੱਪ ਸੀ ਇਹ ਬਹੁਤ ਰਾਈਜ਼ ਕਰਦਾ ਹਰੀ ਸਿੰਘ ਨਲੂਏ ਦੀ ਮੌਤ ਤੋਂ ਬਾਅਦ। ਜਿਹੜੀਆਂ ਜ਼ਗੀਰਾ ਹਰੀ ਸਿੰਘ ਨਲੂਏ ਦੇ ਨਾਂ 'ਤੇ ਸਨ ਉਹ ਸਾਰੀਆਂ ਜ਼ਗੀਰਾਂ ਬਾਅਦ ਵਿੱਚ ਹੌਲੀ ਹੌਲੀ, ਕਿਉਂਕਿ ਉਸਦੇ ਪਰਿਵਾਰ ਦੇ ਨਾਲ ਬਾਅਦ ਵਿੱਚ ਬਹੁਤ ਮਾੜਾ ਵਾਪਰ, ਉਸਦੇ ਪਰਿਵਾਰ ਨੂੰ ਕੋਈ ਚੰਗੀ ਠੀਕ, ਕਿਉਂਕਿ ਉਹਦਾ ਰੀਜ਼ਨ ਇਹ ਸੀ ਕਿ ਮਹਾਰਾਜਾ ਰਣਜੀਤ ਸਿੰਘ ਦੇ ਖਿਲਾਫ ਜਿਹੜੀ ਮੰਡਲੀ ਸਟੈਬਲਿਸ਼ ਸੀ ਉਸਨੇ ਹੌਲੀ ਹੌਲੀ ਮਹਾਰਾਜਾ ਰਣਜੀਤ ਸਿੰਘ ਦਾ ਬ੍ਰੇਨ ਵਾਸ਼ ਕਰ ਦਿੱਤਾ। ਸਾਰੀਆਂ ਜ਼ਗੀਰਾਂ ਜਿਹੜੀਆਂ ਸੀ ਉਹਨਾਂ ਬੰਦਿਆਂ ਦੇ ਵਿੱਚ ਖੁਸ਼ਹਾਲ ਸਿੰਘ ਦੇ ਨਾਂ, ਡੋਗਰਿਆਂ ਦੇ ਨਾਂ, ਮਹਾਂ ਸਿੰਘ ਦੇ ਨਾਲ ਜਿਹੜੇ ਹਰੀ ਸਿੰਘ ਨਲੂਏ ਦੇ ਨਾਲ ਲੜਦੇ ਸਨ ਉਹਨਾਂ ਦੇ ਨਾਂ ਨਾਲ ਲੜਦੀ ਹੈ। ਅਤੇ ਇਸ ਤਰ੍ਹਾਂ ਅੱਜ ਵੀ ਤਕਰੀਬਨ ਆਪਣੀ ਜਿਹੜੀ 45-46 ਸਾਲ ਦੀ ਜ਼ਿੰਦਗੀ ਆ ਹਰੀ ਸਿੰਘ ਨਲੂਏ ਨੇ ਉਹਨਾਂ ਜ਼ਿੰਦਗੀ ਦੇ ਵਿੱਚ ਜੋ ਜੋ ਕੁਝ ਵੀ ਕੀਤਾ ਸਾਰੇ ਅਸੀਂ ਅੱਜ ਵੀ ਉਸ ਚੀਜ਼ ਨੂੰ ਬੜਾ ਐਪਰੀਸ਼ੀਏਟ ਕਰਦੇ ਹਾਂ। ਅੱਜ ਵੀ ਅਸੀਂ ਬੜੇ ਮਾਣ ਦੇ ਨਾਲ ਜਦੋਂ ਕੋਈ ਸਾਡੇ ਨਾਲ ਗੱਲ ਕਰਦਾ ਹੈ ਤਾਂ ਇਹ ਗੱਲ ਕਹਿੰਦੇ ਹਾਂ ਕਿ ਉਸ ਇਲਾਕੇ ਦੇ ਵਿੱਚ ਜਿੱਥੇ ਅਮੈਰੀਕਾ ਫੇਲ ਹੋ ਗਿਆ, ਜਿੱਥੇ ਬ੍ਰਿਟੇਨ ਫੇਲ ਹੋ ਗਿਆ, ਜਿੱਥੇ ਰਸ਼ੀਆ ਫੇਲ ਹੋ ਗਿਆ, ਕੇਵਲ ਅਤੇ ਕੇਵਲ ਸਿੱਖਾਂ ਦੇ ਉਸ ਜਰਨੈਲ ਨੇ ਆਪਣਾ ਰੋਲ ਕੀਤਾ। ਹੁਣ ਤੁਹਾਡੇ ਮਨ ਦੇ ਵਿੱਚ ਜੇ ਕੋਈ ਸਵਾਲ ਹੋਏ ਸਰਦਾਰ ਹਰੀ ਸਿੰਘ ਨਲੂਆ ਨੂੰ ਲੈ ਕੇ, ਪਲੀਜ਼।